Hello students, good morning. Welcome to you on Jeevan Physics Classes YouTube channel. Today we are going to discuss the lecture number first of the class 10th, the chapter light reflection and refraction. In this lecture we are going to discuss some topics, the light, reflection, the laws of reflection, types of mirror, image formed by a plane mirror, and some important terms related to the spherical mirrors. Let us start. We are going to start the chapter from the luminous object and non-luminous object. ਲੂਮੀਨਸ ਆਬਜੈਕਟ ਅਤੇ ਨੋਨ ਲੂਮੀਨਸ ਆਬਜੈਕਟ ਕੀ ਹੁੰਦੇ ਨੇ, ਇਸ ਦੀ ਐਗਜ਼ਾਮਪਲ ਆਪਾਂ ਦੇ ਸਕਦੇ ਹਾਂ। ਇਸ ਦੀ ਜੋ ਡੈਫੀਨੀਸ਼ਨ ਨੂੰ ਡਿਫਾਈਨ ਕਰਨਾ ਪਿਆ, ਇਹਦਾ ਰੀਜ਼ਨ ਸਿਰਫ ਇਹ ਆ ਵੀ ਆਪਾਂ ਲਾਈਟ ਬਾਰੇ ਪੜ੍ਹਨਾ ਜਾ ਰਹੇ ਹਾਂ, ਲਾਈਟ ਬਾਰੇ ਸਿੱਖਣਾ ਜਾ ਰਹੇ ਹਾਂ ਵੀ ਲਾਈਟ ਕੀ ਹੁੰਦੀ ਆ। ਜਿੱਦਾਂ ਆਪਾਂ ਹਨੇਰੇ ਕਮਰੇ ਦੇ ਵਿੱਚ ਬੈਠੇ ਹਾਂ, ਲਾਈਕ ਉੱਥੇ ਕੋਈ ਲਾਈਟ ਨਹੀਂ ਹੈਗੀ, ਤਾਂ ਕਮਰੇ ਦੇ ਵਿੱਚ ਪਈਆਂ ਸਾਰੀਆਂ ਜੋ ਵੀ ਚੀਜ਼ਾਂ ਨੇ ਹੈ ਨਾ, ਜੋ ਵੀ ਵਸਤੂਆਂ ਆਪਾਂ ਉਹਨਾਂ ਨੂੰ ਨਹੀਂ ਦੇਖ ਸਕਦੇ। ਫੋਰ ਐਗਜ਼ਾਮਪਲ ਪੱਖਾ ਹੈਗਾ ਹੈ ਨਾ, ਆਪਾਂ ਪੱਖੇ ਨੂੰ ਨਹੀਂ ਦੇਖ ਸਕਦੇ, ਕੋਈ ਵੀ ਚੀਜ਼ ਆਪਾਂ ਉਸ ਨੂੰ ਨਹੀਂ ਦੇਖ ਸਕਦੇ। ਪਰ ਜਦੋਂ ਹੀ ਆਪਾਂ ਬਲਬ ਜਾਂ ਕੋਈ ਕੈਂਡਲ ਬਰਨ ਕਰਦੇ ਹਾਂ ਜਾਂ ਬਲਬ ਔਨ ਕਰਦੇ ਹਾਂ ਤਾਂ ਕੀ ਹੁੰਦਾ ਗਾ, ਉਸ ਕਮਰੇ ਦੇ ਵਿੱਚ ਪਈਆਂ ਸਾਰੀਆਂ ਚੀਜ਼ਾਂ ਦਿਖਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਹਦਾ ਮਤਲਬ ਕੀ ਹੋਇਆ, ਆਪਾਂ ਕਦੋਂ ਦੇਖ ਸਕਦੇ ਹਾਂ? ਆਪਾਂ ਸਿਰਫ ਉਦੋਂ ਹੀ ਦੇਖ ਸਕਦੇ ਹਾਂ ਜੇ ਉੱਥੇ ਲਾਈਟ ਹੋਵੇ। ਤਾਂ ਲਾਈਟ ਕੀ ਆ? ਤਾਂ ਵਟ ਇਜ਼ ਲਾਈਟ? ਪਹਿਲਾਂ ਆਪਾਂ ਲਾਈਟ ਬਾਰੇ ਪੜ੍ਹਦੇ ਹਾਂ। ਵਟ ਇਜ਼ ਲਾਈਟ? ਲਾਈਟ ਇਜ਼ ਐਨ ਇਲੈਕਟ੍ਰੋਮੈਗਨੈਟਿਕ ਵੇਵ। ਇੱਕ ਇਲੈਕਟ੍ਰੋਮੈਗਨੈਟਿਕ ਵੇਵ ਹੁੰਦੀ ਆ ਵਿਚ ਪ੍ਰੋਸੈਸ ਐਨਰਜੀ। ਲਾਈਟ ਇਜ਼ ਨਥਿੰਗ, ਇਟ ਇਜ਼ ਦਾ ਫਾਰਮ ਆਫ ਐਨਰਜੀ ਐਂਡ ਪ੍ਰੋਡਿਊਸ ਸੈਂਸੇਸ਼ਨ ਆਫ ਵਿਜ਼ਨ। ਅਤੇ ਦੇਖਣ ਦੀ ਜੋ ਸੈਂਸੇਸ਼ਨ ਆ ਉਹ ਪ੍ਰੋਡਿਊਸ ਕਰਦੀ ਆ, ਜਿਸ ਦੀ ਵਜ੍ਹਾ ਕਰਕੇ ਆਪਾਂ ਦੇਖ ਸਕਦੇ ਹਾਂ। ਹੁਣ ਦੋ ਤਰ੍ਹਾਂ ਦੇ ਜਿਹੜੇ ਆਪਣੇ ਕੋਲ ਆਬਜੈਕਟ ਹੁੰਦੇ ਨੇ ਇਸ ਲਾਈਟ ਦੇ ਅਕੋਰਡਿੰਗ, ਲੂਮੀਨਸ ਆਬਜੈਕਟ ਐਂਡ ਨੋਨ ਲੂਮੀਨਸ ਆਬਜੈਕਟ। ਕੀ ਹੁੰਦੇ ਨੇ ਲੂਮੀਨਸ ਆਬਜੈਕਟ ਐਂਡ ਨੋਨ ਲੂਮੀਨਸ ਆਬਜੈਕਟ? ਲੂਮੀਨਸ ਆਬਜੈਕਟ ਉਹਨਾਂ ਆਬਜੈਕਟ ਨੂੰ ਲੂਮੀਨਸ ਆਬਜੈਕਟ ਬੋਲਿਆ ਜਾਂਦਾ ਗਾ ਜਿਨ੍ਹਾਂ ਆਬਜੈਕਟ ਦੀ ਆਪਣੀ ਕੋਈ ਨਾ ਕੋਈ ਲਾਈਟ ਹੋਵੇ, ਜਿਹੜੇ ਆਬਜੈਕਟ ਆਪਣੀ ਲਾਈਟ ਖੁਦ ਅਮਿਟ ਕਰਦੇ ਹੋਣ। ਫੋਰ ਐਗਜ਼ਾਮਪਲ ਬਲਬ ਦੀ ਗੱਲ ਕਰ ਲੈਂਦੇ ਹਾਂ, ਸਨ ਦੀ ਗੱਲ ਕਰ ਲੈਂਦੇ ਹਾਂ, ਸਟਾਰ ਦੀ ਗੱਲ ਕਰ ਲੈਂਦੇ ਹਾਂ, ਕੈਂਡਲ ਦੀ ਗੱਲ ਕਰ ਲੈਂਦੇ ਹਾਂ। ਇਹਨਾਂ ਦੇ ਵਿੱਚ ਇਹਨਾਂ ਦੀ ਖੁਦ ਦੀ ਲਾਈਟ ਹੁੰਦੀ ਹੈ ਨਾ। ਦਾ ਆਬਜੈਕਟ ਵਿੱਚ ਪ੍ਰੋਡਿਊਸ ਦੇਅਰ ਓਨ ਲਾਈਟ ਆਰ ਕਾਲਡ ਲੂਮੀਨਸ ਆਬਜੈਕਟ। ਹੁਣ ਉਸ ਕਮਰੇ ਦੇ ਵਿੱਚ ਕਮਰੇ ਦੇ ਵਿੱਚ ਪੱਖਾ ਵੀ ਹੈਗਾ ਗਾ, ਕਮਰੇ ਦੇ ਵਿੱਚ ਫਰਨੀਚਰ ਵੀ ਹੈਗਾ ਗਾ ਨਾ, ਤਾਂ ਉਹ ਆਪਾਂ ਉਹਨਾਂ ਨੂੰ ਦੇਖ ਤਾਂ ਸਕਦੇ ਹਾਂ, ਪੱਖੇ ਨੂੰ ਵੀ ਦੇਖ ਸਕਦੇ ਹਾਂ ਜੇ ਬਲਬ ਚੱਲ ਰਿਹਾ ਗਾ ਨਾ। ਪਰ ਕੀ ਪੱਖਾ ਆਪਦੀ ਲਾਈਟ ਆਪ ਬਣਾ ਰਿਹਾ ਗਾ? ਨਹੀਂ ਬਣਾ ਰਿਹਾ ਹੈ ਨਾ। ਲਾਈਟ ਕਿੱਥੋਂ ਆ ਰਹੀ ਹੈ? ਲਾਈਟ ਬਲਬ ਤੋਂ ਆ ਰਹੀ ਆ। ਤਾਂ ਲੂਮੀਨਸ ਆਬਜੈਕਟ ਉਹ ਵਾਲੇ ਆਬਜੈਕਟ ਜਿਹੜੇ ਲਾਈਟ ਆਪਣੀ ਆਪ ਪ੍ਰੋਡਿਊਸ ਕਰਦੇ ਨੇ ਲੂਮੀਨਸ ਬੋਲਿਆ ਜਾਂਦਾ ਗਾ। ਅਤੇ ਨੋਨ ਲੂਮੀਨਸ ਜਿਹੜੇ ਦੂਸਰੇ ਰਹਿ ਗਏ ਉਹ ਸਾਰੇ ਨੋਨ ਲੂਮੀਨਸ ਨੇ, ਜਿਹੜੇ ਆਪਣੀ ਲਾਈਟ ਨਹੀਂ ਬਣਾ ਸਕਦੇ, ਜਿਹੜੇ ਆਪਣੀ ਖੁਦ ਲਾਈਟ ਨਹੀਂ ਪ੍ਰੋਡਿਊਸ ਕਰ ਸਕਦੇ, ਉਹਨਾਂ ਨੂੰ ਨੋਨ ਲੂਮੀਨਸ ਆਬਜੈਕਟ ਬੋਲਿਆ ਜਾਂਦਾ ਹੈਗਾ। ਅਤੇ ਲਾਈਟ ਦੀਆਂ ਕੁਛ ਪ੍ਰੋਪਰਟੀਜ਼ ਨੇ, ਸਮ ਇੰਪੋਰਟੈਂਟ ਪ੍ਰੋਪਰਟੀਜ਼ ਆਫ ਲਾਈਟ, ਇਸ ਬਾਰੇ ਆਪਾਂ ਨੂੰ ਪਤਾ ਹੋਣਾ ਚਾਹੀਦਾ। ਬਿਕੋਜ਼ ਰਾਈਟ ਰਿਫਲੈਕਸ਼ਨ ਦੀ ਜੋ ਆਪਾਂ ਇੱਥੇ ਗੱਲ ਕਰਨੀ ਆ, ਰਿਫਲੈਕਸ਼ਨ ਕੀ ਹੁੰਦੀ ਆ, ਰਿਫਲੈਕਸ਼ਨ ਨੂੰ ਕਰਨ ਤੋਂ ਪਹਿਲਾਂ ਆਪਾਂ ਨੂੰ ਲਾਈਟ ਬਾਰੇ ਪਤਾ ਹੋਣਾ ਚਾਹੀਦਾ ਵੀ ਲਾਈਟ ਕੀ ਆ। ਤਾਂ ਆਪਾਂ ਕੀ ਸਿੱਖਿਆ? ਤਾਂ ਲਾਈਟ ਕੀ ਆ? ਲਾਈਟ ਇੱਕ ਇਲੈਕਟ੍ਰੋਮੈਗਨੈਟਿਕ ਵੇਵ ਹੁੰਦੀ ਆ ਜਿਸ ਦੇ ਵਿੱਚ ਐਨਰਜੀ ਹੁੰਦੀ ਆ ਅਤੇ ਆਪਾਂ ਨੂੰ ਆਪਣੇ ਵਿੱਚ ਸੈਂਸੇਸ਼ਨ ਆਫ ਵਿਜ਼ਨ ਪ੍ਰੋਡਿਊਸ ਕਰਦੀ ਆ, ਜਿਸ ਦੀ ਵਜ੍ਹਾ ਕਰਕੇ ਆਪਾਂ ਕਿਸੇ ਵੀ ਆਬਜੈਕਟ ਨੂੰ ਦੇਖ ਸਕਦੇ ਹਾਂ। ਤਾਂ ਸਮ ਪ੍ਰੋਪਰਟੀਜ਼ ਆਫ ਲਾਈਟ, ਲਾਈਟ ਦੀਆਂ ਪ੍ਰੋਪਰਟੀਜ਼ ਕੀ ਨੇ? ਤਾਂ ਫਸਟ ਪ੍ਰੋਪਰਟੀ, ਲਾਈਟ ਇਜ਼ ਅ ਟਰਾਂਸਵਰਸ ਵੇਵ। 9th ਕਲਾਸ ਦੇ ਵਿੱਚ ਆਪਾਂ ਪੜ੍ਹਿਆ ਹੈਗਾ ਲੌਂਗੀਟਿਊਡਨਲ ਵੇਵ ਅਤੇ ਟਰਾਂਸਵਰਸ ਵੇਵ ਬਾਰੇ। ਤਾਂ ਜਿਹੜੀ ਲਾਈਟ ਆ ਇੱਕ ਟਰਾਂਸਵਰਸ ਵੇਵ ਹੁੰਦੀ ਆ। ਇਟ ਡਜ਼ ਨਾਟ ਨੀਡ ਐਨੀ ਮਟੀਰੀਅਲ ਮੀਡੀਅਮ ਟੂ ਟਰੈਵਲ। ਇਹਦਾ ਕੀ ਮਤਲਬ ਆ ਵੀ ਲਾਈਟ ਨੂੰ ਟਰੈਵਲ ਕਰਨ ਦੇ ਲਈ ਕਿਸੇ ਵੀ ਮੀਡੀਅਮ ਦੀ ਜ਼ਰੂਰਤ ਨਹੀਂ ਹੁੰਦੀ। ਇਟ ਕੈਨ ਪਾਸ ਥਰੂ ਵੈਕਿਊਮ। ਇਹ ਵੈਕਿਊਮ ਵਿਧੀ ਪਾਸ ਕਰ ਜਾਂਦੀ ਹੈ ਨਾ। ਲਾਈਟ ਹੈਵ ਰੈਕਟੀਲੀਨੀਅਰ ਪ੍ਰੋਪੇਗੇਸ਼ਨ ਮੀਨਸ ਲਾਈਟ ਟਰੈਵਲ ਇਨ ਅ ਸਟ੍ਰੇਟ ਲਾਈਨ। ਲਾਈਟ ਕੋਲ ਰੈਕਟੀਲੀਨੀਅਰ ਪ੍ਰੋਪੇਗੇਸ਼ਨ ਹੁੰਦੀ ਆ। ਜੋ ਲਾਈਟ ਆ ਨਾ ਉਹ ਸਿਰਫ ਸਟ੍ਰੇਟ ਲਾਈਨ ਹੀ ਮੂਵ ਕਰਦੀ ਆ। ਇੱਦਾਂ ਨਹੀਂ ਹੈਗਾ ਵੀ ਲਾਈਟ ਇੱਦਾਂ ਜਾ ਰਹੀ ਸੀ ਇੱਦਾਂ ਹੋ ਗਈ, ਨੋ, ਉਹ ਆਲਵੇਜ਼ ਸਟ੍ਰੇਟ ਲਾਈਨ ਹੀ ਮੂਵ ਕਰੂਗੀ। ਲਾਈਟ ਹੈਵ ਰੈਕਟੀਲੀਨੀਅਰ ਪ੍ਰੋਪੇਗੇਸ਼ਨ। ਐਂਡ ਇਸ ਤੋਂ ਬਾਅਦ ਦਾ ਸਪੀਡ ਆਫ ਦਾ ਲਾਈਟ ਇਨ ਵੈਕਿਊਮ ਇਜ਼ ਅਬਾਊਟ 3 × 10⁸ ਮੀਟਰ ਪਰ ਸੈਕਿੰਡ। ਇਸ ਦੀ ਜਿਹੜੀ ਸਪੀਡ ਆ ਉਹ 3 × 10⁸ ਮੀਟਰ ਪਰ ਸੈਕਿੰਡ ਦੇ ਬਰਾਬਰ ਹੁੰਦੀ ਆ ਵੈਕਿਊਮ ਦੇ ਵਿੱਚ, ਓਨਲੀ ਇਨ ਵੈਕਿਊਮ। ਐਂਡ ਦਾ ਸਪੀਡ ਆਫ ਲਾਈਟ ਇਨ ਦਾ ਡਿਫਰੈਂਟ ਫॉर ਦਾ ਡਿਫਰੈਂਟ ਮੀਡੀਅਮ। ਜੋ ਲਾਈਟ ਹੈ ਇਸ ਦੀ ਸਪੀਡ ਡਿਫਰੈਂਟ ਮੀਡੀਅਮ ਦੇ ਲਈ ਡਿਫਰੈਂਟ ਹੁੰਦੀ ਆ। ਸਭ ਤੋਂ ਜ਼ਿਆਦਾ ਸਪੀਡ ਵੈਕਿਊਮ ਦੇ ਵਿੱਚ ਹੁੰਦੀ ਆ,
ਇਸ ਤੋਂ ਬਾਅਦ ਜੇ ਆਪਾਂ ਮੀਡੀਅਮ ਚੇਂਜ ਕਰ ਦਈਏ, 에ਅਰ ਲਈਏ, 에ਅਰ ਦੇ ਵੈਕਿਊਮ ਦੀ ਆਲਮੋਸਟ ਬਰਾਬਰ ਹੁੰਦੀ ਆ ਸਪੀਡ, ਥੋੜਾ ਮੋਟਾ ਡਿਫਰੈਂਸ ਹੁੰਦਾ ਗਾ। ਜੇ ਆਪਾਂ ਵਾਟਰ ਦੀ ਗੱਲ ਕਰੀਏ, ਆਪਾਂ ਗਲਾਸ ਦੀ ਗੱਲ ਕਰੀਏ, ਤਾਂ ਇਹਨਾਂ ਮੀਡੀਅਮ ਦੇ ਵਿੱਚ ਜਾ ਕੇ ਜਿਹੜੀ ਲਾਈਟ ਉਸਦੀ ਸਪੀਡ ਘਟਣੀ ਸ਼ੁਰੂ ਹੋ ਜਾਂਦੀ ਆ। ਇਹ ਆਪਾਂ ਸੈਕੰਡ ਜੋ ਲੈਕਚਰ ਹੋਊਗਾ, ਜੋ ਸੈਕੰਡ ਆਪਣਾ ਟੌਪਿਕ ਹੋਊਗਾ ਰਿਫਰੈਕਸ਼ਨ ਦੇ ਵਿੱਚ ਆਪਾਂ ਪੜ੍ਹਨਾਗਾ ਕਿੱਦਾਂ ਜਿਹੜੀ ਸਪੀਡ ਆ ਇਨਕਰੀਜ਼ ਡਿਕਰੀਜ਼ ਕਰ ਜਾਂਦੀ ਹੈ ਇੱਕ ਮੀਡੀਅਮ ਤੋਂ ਦੂਸਰੇ ਮੀਡੀਅਮ ਦੇ ਵਿੱਚ। ਇਹ ਤਾਂ ਕੁਝ ਲਾਈਟ ਬਾਰੇ ਸੀ। ਐਂਡ ਨਾਓ ਵੀ ਆਰ ਗੋਇੰਗ ਟੂ ਸਟਾਰਟ our topic reflection of the light, and the important topic of this lecture ਜੋ reflection of the light ਮੋਸਟਲੀ ਜੋ ਐਗਜ਼ਾਮ ਦੇ ਕੁਐਸਚਨ ਆ ਉਸ ਦੇ ਵਿੱਚੋਂ ਹੀ ਪੁੱਛੇ ਜਾਂਦੇ ਨੇ ਵੀ ਰਿਫਲੈਕਸ਼ਨ ਆਫ ਲਾਈਟ ਕੀ ਹੁੰਦੀ ਆ, ਤਾਂ ਉਸਨੂੰ ਚੰਗੀ ਤਰ੍ਹਾਂ ਪੜਾਂਗੇ ਰਿਫਲੈਕਸ਼ਨ ਆਫ ਲਾਈਟ ਬਾਰੇ। ਤਾਂ ਰਿਫਲੈਕਸ਼ਨ ਆਫ ਲਾਈਟ ਕੀ ਹੁੰਦੀ ਆ, ਤਾਂ ਐਜ਼ ਵੀ ਨੋ 8th ਕਲਾਸ ਦੇ ਵਿੱਚ ਆਪਾਂ ਪੜ੍ਹਿਆ ਹੈਗਾ ਰਿਫਲੈਕਸ਼ਨ ਆਫ ਲਾਈਟ ਬਾਰੇ ਥੋੜਾ ਮੋਟਾ। ਤਾਂ ਰਿਫਲੈਕਸ਼ਨ ਆਫ ਲਾਈਟ ਨੂੰ ਆਪਾਂ ਸਟਾਰਟ ਕਰਨ ਜਾ ਰਹੇ ਹਾਂ। The phenomena of bouncing back of light in the same medium after striking on a polished smooth surface is called reflection or reflection of light. For example, ਆਪਣੇ ਕੋਲ ਇੱਕ ਪਲੇਨ ਮਿਰਰ ਆ, ਇਸ ਨੂੰ ਆਪਾਂ ਜੋ ਆਹ ਵਾਲੀ ਲਾਈਨ ਦਿਖ ਰਹੀ ਹੈ ਨਾ, ਇਸ ਨੂੰ ਮੈਂ ਇੱਕ ਪਲੇਨ ਮਿਰਰ ਹੀ ਮੰਨਦਾਗਾ। ਤੇ ਇਸ ਦੇ ਜੋ ਇਸ ਸਾਈਡ ਵਾਲਾ ਜੋ ਪੋਰਸ਼ਨ ਦਿਖਾਈ ਦੇ ਰਿਹਾ ਹੈਗਾ, ਜਿਸ ਸਾਈਡ ਆ ਲਗਾਏ ਹੋਏ ਨੇ ਇੱਦਾਂ ਦੇ, ਇਹ ਰਫ ਸਾਈਡ ਹੁੰਦੀ ਆ ਪਲੇਨ ਮਿਰਰ ਦੀ। ਰਫ ਸਾਈਡ ਸਮਝਦੇ ਹੋ? ਆਪਣੇ ਘਰੇ ਜਿਹੜੇ ਪਲੇਨ ਮਿਰਰ ਹੁੰਦੇ ਨੇ ਹੈ ਨਾ, ਉਹਨਾਂ ਦੇ ਬੈਕ ਸਾਈਡ ਇੱਕ ਸਿਲਵਰ ਕਲਰ ਕੀਤਾ ਹੁੰਦਾ ਗਾ। ਬੈਕ ਸਾਈਡ ਫਰੰਟ ਪੋਰਸ਼ਨ ਹੁੰਦਾ ਜੋ ਉਸਦਾ ਉਹ ਆਪਣੇ ਕੋਲੇ ਸ਼ਾਈਨਿੰਗ ਹੁੰਦਾ ਗਾ, ਰਿਫਲੈਕਟਡ ਹੁੰਦਾ ਗਾ, ਤੇ ਜੋ ਬੈਕ ਸਾਈਡ ਹੁੰਦੀ ਉਸ ਦੇ ਵਿੱਚ ਇੱਕ ਸਿਲਵਰ ਕਲਰ ਜਿਹਾ ਕੀਤਾ ਹੁੰਦਾ ਗਾ। ਇਹ ਉਹ ਵਾਲੀ ਇਹ ਰਫ ਸਾਈਡ ਆ। ਹੁਣ ਕੀ ਆ, ਕੋਈ ਵੀ ਰੇ ਆਫ ਲਾਈਟ ਜਦੋਂ ਇਸ ਪਲੇਨ ਮਿਰਰ ਦੇ ਉੱਪਰ ਆ ਕੇ ਫਾਲ ਕਰੂਗੀ ਨਾ, ਇਨਸੀਡੈਂਟ ਰੇ ਉਸਨੂੰ ਆਪਾਂ ਬੋਲਾਂਗੇ, ਜਦੋਂ ਇਸ ਤੇ ਫਾਲ ਕਰੂਗੀ ਤਾਂ ਕੀ ਹੋਊਗਾ, ਇੱਥੇ ਆ ਕੇ ਉਹ ਲਾਈਟ ਇਸ ਦੇ ਨਾਲ ਸਟਰਾਈਕ ਕਰੂਗੀ ਐਂਡ ਇਸ ਡਾਇਰੈਕਸ਼ਨ ਦੇ ਵਿੱਚ ਜਾਣਾ ਸ਼ੁਰੂ ਕਰ ਦੂਗੀ। ਐਂਡ ਇਸ ਲਾਈਟ ਨੂੰ ਆਪਾਂ ਬੋਲਾਂਗੇ ਰਿਫਲੈਕਟਡ ਰੇ। ਦਿਸ ਇਜ਼ ਦਾ ਇਨਸੀਡੈਂਟ ਰੇ ਐਂਡ ਦਿਸ ਇਜ਼ ਦਾ ਰਿਫਲੈਕਟਡ ਰੇ। ਤਾਂ ਦਿਸ ਪ੍ਰੋਸੈਸ ਜਿਸ ਦੇ ਵਿੱਚ ਇੱਕ ਰੇ ਆਫ ਲਾਈਟ ਆਉਂਦੀ ਆ, ਮਿਰਰ ਤੇ ਫਾਲ ਕਰਦੀ ਆ, ਇਸ ਨਾਲ ਸਟਰਾਈਕ ਕਰਦੀ ਆ, ਸਟਰਾਈਕ ਕਰਨ ਤੋਂ ਬਾਅਦ ਉਸੇ ਹੀ ਮੀਡੀਅਮ ਦੇ ਵਿੱਚ ਵਾਪਸ ਚਲੀ ਜਾਂਦੀ ਆ ਇਨਟੂ ਦਾ ਸੇਮ ਮੀਡੀਅਮ। ਇਸ ਚੀਜ਼ ਵੱਲ ਧਿਆਨ ਦੇਵਾਂਗੇ, ਇਨਟੂ ਦਾ ਸੇਮ ਮੀਡੀਅਮ, ਇਨ ਦਾ ਸੇਮ ਮੀਡੀਅਮ, ਇਨਟੂ ਦਾ ਸੇਮ ਮੀਡੀਅਮ। ਇਸ ਦਾ ਕੀ ਮਤਲਬ ਆ, ਰੇ ਆਫ ਲਾਈਟ 에ਅਰ ਤੋਂ ਆ ਰਹੀ ਸੀ, ਬਾਹਰ 에ਅਰ ਸੀ, ਇਸ ਤੇ ਸਟਰਾਈਕ ਕਰਦੇ ਤੇ ਵਾਪਸ 에ਅਰ ਦੇ ਵਿੱਚ ਹੀ ਵਾਪਸ ਚਲੀ ਜਾਂਦੀ ਆ। ਕੁਛ ਇਸ ਦੇ ਵਿੱਚ ਇੰਪੋਰਟੈਂਟ ਜਿਹੜੀਆਂ ਗੱਲਾਂ ਨੇ ਆਪਾਂ ਉਹ ਯਾਦ ਰੱਖਣੀਆਂ ਨੇ। ਇਸ ਨੂੰ ਆਪਾਂ ਮਿਰਰ ਬੋਲਣਾ, ਪਲੇਨ ਮਿਰਰ ਆਪਣੇ ਕੋਲੇ ਜੋ ਆਪਣੇ ਘਰੇ ਲੱਗੇ ਹੁੰਦੇ ਨੇ ਪਲੇਨ ਮਿਰਰ। ਤੇ ਜੋ ਆਹ ਵਾਲੀ ਲਾਈਨ ਦਿਖ ਰਹੀ ਹੈ ਨਾ, ਆਹ ਵਾਲੀ ਲਾਈਨ, ਇਸ ਲਾਈਨ ਦਾ ਬਹੁਤ ਹੀ ਇੰਪੋਰਟੈਂਟ ਰੋਲ ਆਪਾਂ ਪੜ੍ਹਨਾ ਗਾ। ਇਸ ਨੂੰ ਬੋਲਿਆ ਜਾਂਦਾ ਹੈਗਾ ਨੋਰਮਲ। ਦੇਖੋ ਪਲੇਨ ਮਿਰਰ ਨਾਲੇ ਕਿੰਨੇ ਦਾ ਐਂਗਲ ਬਣਾ ਰਹੀ ਹੈ, ਜੇ ਆਪਾਂ ਦੇਖੀਏ ਇਸ ਨੂੰ, ਦੇਖੋ ਦਿਸ ਇਹ ਪਲੇਨ ਮਿਰਰ ਨਾਲ 90 ਦਾ ਐਂਗਲ ਬਣਾ ਰਹੀ ਹੈ, ਤਾਂ ਇਸ ਨੂੰ ਨੋਰਮਲ ਬੋਲਿਆ ਜਾਂਦਾ ਇਸ ਲਾਈਨ ਨੂੰ, ਠੀਕ ਹੈ ਨਾ। ਐਂਡ ਦਿਸ ਐਂਗਲ ਇਜ਼ ਕਾਲਡ ਐਂਗਲ ਆਫ ਇਨਸੀਡੈਂਟ ਐਂਡ ਦਿਸ ਐਂਗਲ ਇਜ਼ ਕਾਲਡ ਐਂਗਲ ਆਫ ਰਿਫਲੈਕਸ਼ਨ, ਐਂਗਲ ਆਈ। ਇਸ ਨੂੰ ਆਪਾਂ ਬੋਲਾਂਗੇ ਐਂਗਲ ਆਫ ਇਨਸੀਡੈਂਟ ਐਂਡ ਐਂਗਲ ਆਰ ਨੂੰ ਆਪਾਂ ਬੋਲਾਂਗੇ ਐਂਗਲ ਆਫ ਰਿਫਲੈਕਸ਼ਨ। ਐਂਗਲ ਆਫ ਇਨਸੀਡੈਂਟ ਐਂਡ ਐਂਗਲ ਆਫ ਰਿਫਲੈਕਸ਼ਨ ਇਸ ਨੂੰ ਬੋਲਿਆ ਜਾਂਦਾ ਹੈਗਾ। ਜਿੰਨੇ ਵੀ ਐਂਗਲ ਹੋਣਗੇ, ਐਂਗਲ ਆਫ ਇਨਸੀਡੈਂਟ ਹੋਵੇ, ਬੇਸ਼ੱਕ ਉਹ ਐਂਗਲ ਆਫ ਰਿਫਲੈਕਸ਼ਨ ਹੋਵੇ, ਜੋ ਵੀ ਐਂਗਲ ਦੇਖਣੇ ਨੇ ਨਾ, ਇੱਕ ਗੱਲ ਯਾਦ ਰੱਖਿਓ, ਹਮੇਸ਼ਾ ਹੀ ਉਹ ਐਂਗਲ ਨੋਰਮਲ ਦੇ ਨਾਲ ਦੇਖੇ ਜਾਂਦੇ ਨੇ। ਇਹ ਨਹੀਂ ਹੈਗਾ ਵੀ ਰੇ ਆਫ ਲਾਈਟ ਆ ਰਹੀ ਹੈ ਤੇ ਆਪਾਂ ਉਸਨੂੰ ਮਿਰਰ ਦੇ ਨਾਲ ਉਸਦਾ ਐਂਗਲ ਚੈੱਕ ਕਰੀਏ। ਨੋ, ਮਿਰਰ ਦੇ ਨਾਲ ਉਹ ਐਂਗਲ ਨਹੀਂ ਦੇਖਿਆ ਜਾਂਦਾ। ਜਿੰਨੇ ਵੀ ਐਂਗਲ ਦੇਖੇ ਜਾਣੇ ਨੇ ਨੋਰਮਲ ਦੇ ਨਾਲ ਦੇਖੇ ਜਾਣੇ ਨੇ। ਇਨਸੀਡੈਂਟ ਰੇ ਆ ਰਹੀ ਹੈ, ਇਹ ਨੋਰਮਲ ਦੇ ਨਾਲ ਕਿੰਨੇ ਦਾ ਐਂਗਲ ਬਣਾ ਰਹੀ ਹੈ, ਦੈਟ ਐਂਗਲ ਵਿਲ ਬੀ ਐਂਗਲ ਆਫ ਇਨਸੀਡੈਂਟ। ਐਂਡ ਰਿਫਲੈਕਟਡ ਰੇ ਨੋਰਮਲ ਦੇ ਨਾਲ ਕਿੰਨੇ ਦਾ ਐਂਗਲ ਬਣਾ ਰਹੀ ਹੈ, ਇਸ ਗੱਲ ਨੂੰ ਹਮੇਸ਼ਾ ਧਿਆਨ 'ਚ ਰੱਖਣਾ ਵੀ ਐਂਗਲ ਜੋ ਵੀ ਦੇਖਣਾ ਕਿਸ ਦੇ ਨਾਲ ਦੇਖਣਾ, ਨੋਰਮਲ ਦੇ ਨਾਲ ਦੇਖਣਾ ਗਾ। ਰਿਫਲੈਕਟਡ ਰੇ ਜਾ ਰਹੀ ਹੈ ਨੋਰਮਲ ਨਾਲ ਕਿੰਨੇ ਦਾ ਐਂਗਲ ਬਣਾ ਰਹੀ ਹੈ, ਦੈਟ ਇਜ਼ ਦਾ ਐਂਗਲ ਆਫ ਆਰ ਔਰ ਐਂਗਲ ਆਫ ਜਿਹੜਾ ਰਿਫਲੈਕਸ਼ਨ ਇਸ ਨੂੰ ਬੋਲਿਆ ਜਾਂਦਾ ਗਾ। ਤਾਂ ਜੋ ਵੀ ਰਿਫਲੈਕਸ਼ਨ ਆ, ਇਹ ਰਿਫਲੈਕਸ਼ਨ ਹਮੇਸ਼ਾ ਕੁਛ ਲੌਜ਼, ਕੁਛ ਨਿਯਮ ਜਿਹੜੇ ਓਵੇ ਕਰਦੀ ਆ। ਤਾਂ ਬਹੁਤ ਹੀ ਇੰਪੋਰਟੈਂਟ ਦੋ ਲਾਅ ਨੇ, ਦਾ ਲਾਜ਼ ਆਫ ਰਿਫਲੈਕਸ਼ਨ ਇਹਨਾਂ ਨੂੰ ਬੋਲਿਆ ਜਾਂਦਾ ਗਾ। ਪਹਿਲਾ ਲਾਅ ਕੀ ਕਹਿੰਦਾ ਗਾ, ਦਾ ਐਂਗਲ ਆਫ ਇਨਸੀਡੈਂਟ is always equal to the angle of reflection, means angle I will be equal to angle R। ਇਹ ਦੋਨੋਂ ਐਂਗਲ ਨੇ ਆਪਸ ਵਿੱਚ ਬਰਾਬਰ ਹੋਣਗੇ। ਜਿੰਨੇ ਤੇ ਉਹ ਇਨਸੀਡੈਂਟ ਕਰਦੀ ਆ ਸੇਮ ਐਂਗਲ ਤੇ ਰਿਫਲੈਕਟ ਹੋਊਗੀ। ਫੋਰ ਐਗਜ਼ਾਮਪਲ ਜੇ ਮੇਰੇ ਕੋਲ I30 ਆ ਨਾ, 30 ਡਿਗਰੀ ਤੇ ਉਹ ਆਪਣੇ ਕੋਲ ਫਾਲ ਕਰ ਰਹੀ ਆ, ਨੋਰਮਲ ਦੇ ਨਾਲ ਇਨਸੀਡੈਂਟ ਰੇ ਕਿੰਨੇ ਦਾ ਐਂਗਲ ਬਣਾ ਰਹੀ ਆ, 30 ਡਿਗਰੀ ਦਾ, ਤਾਂ ਉਸ ਦਾ ਰਿਫਲੈਕਟਡ ਐਂਗਲ ਵੀ ਕਿੰਨਾ ਹੋਊਗਾ, ਉਹ ਵੀ ਆਪਣੇ ਕੋਲੇ 30 ਡਿਗਰੀ ਹੀ ਹੋਊਗਾ। ਇਹ ਆ ਫਸਟ ਲਾਅ ਆਫ ਦਾ ਰਿਫਲੈਕਸ਼ਨ, ਦਾ ਐਂਗਲ ਆਫ ਇਨਸੀਡੈਂਟ ਇਜ਼ ਇਕੁਅਲ ਟੂ ਦਾ ਐਂਗਲ ਆਫ ਰਿਫਲੈਕਸ਼ਨ। ਐਂਡ ਸੈਕੰਡ ਆ ਗਿਆ, ਦਾ ਇਨਸੀਡੈਂਟ ਰੇ
and the reflected ray and normal at the point of incident all lies in same plane. Incident point कौन सा? Incident point आ वाला point, this point is called incident point. इस point के ऊपर incident ray, reflected ray and normal ਤਿੰਨੋਂ ਹੀ ਇੱਕੋ ਪਲੇਨ ਦੇ ਵਿੱਚ ਲਾਈ ਕਰਨਗੇ। ਇੱਕੋ ਪਲੇਨ ਦੇ ਵਿੱਚ ਲਾਈ ਕਰਨ ਦਾ ਕੀ ਮਤਲਬ ਆ? ਦੇਖੋ ਇਸ ਨੋਟਬੁੱਕ ਦੇ ਉੱਪਰ ਜੇ ਮੈਂ ਦਿਖਾਵਾਂ, ਇਸ ਪੇਜ ਦੇ ਉੱਪਰ ਮੈਂ ਦਿਖਾਵਾਂ ਤਾਂ ਆ ਰਹੀ ਹੈ ਇੰਸੀਡੈਂਟ ਰੇ, ਆ ਰਹੀ ਹੈ ਰਿਫਲੈਕਟਡ ਰੇ ਤੇ ਆ ਰਿਹਾ ਨਾਰਮਲ। ਤਿੰਨੋਂ ਇਸ ਪੇਪਰ ਦੇ ਉੱਪਰ ਹੀ ਡਰਾ ਕੀਤੇ ਨੇ ਨਾ। ਮੈਂ ਨਾਰਮਲ ਨੂੰ ਮੈਂ ਇੱਦਾਂ ਤਾਂ ਨਹੀਂ ਡਰਾ ਕੀਤਾ, ਜਾਂ ਇੰਸੀਡੈਂਟ ਰੇ ਨੂੰ ਮੈਂ ਇੱਦਾਂ ਤਾਂ ਨਹੀਂ ਡਰਾ ਕੀਤਾ ਵੀ ਇੰਸੀਡੈਂਟ ਰੇ ਆ ਰਹੀ ਆ। ਨੋ, ਇਹ ਸਾਰੀਆਂ ਇਸ ਪਲੇਨ ਦੇ ਵਿੱਚ ਆ ਰਹੀਆਂ ਨੇ। ਦੇਖੋ ਤਿੰਨੋਂ ਇੱਕੋ ਹੀ ਪਲੇਨ ਦੇ ਵਿੱਚ ਨੇ, ਇਸ ਨੂੰ ਪਲੇਨ ਬੋਲਿਆ ਜਾਂਦਾ ਗਾ। ਆਲ ਲਾਈਜ਼ ਇਨ ਸੇਮ ਪਲੇਨ। ਤਾਂ ਇਹ ਸੀਗੇ ਲॉज ਰਿਫਲੈਕਸ਼ਨ ਦੇ। ਐਂਡ ਇਸ ਤੋਂ ਬਾਅਦ ਦੇਖੋ ਰਿਫਲੈਕਸ਼ਨ ਦੀ ਗੱਲ, ਜਿੱਥੇ ਵੀ ਗੱਲ ਰਿਫਲੈਕਸ਼ਨ ਦੀ ਆਉਂਦੀ ਆ ਤਾਂ ਇੱਕ ਗੱਲ ਯਾਦ ਰੱਖਾਂਗੇ, ਰਿਫਲੈਕਸ਼ਨ ਦੀ ਗੱਲ ਦੇ ਵਿੱਚ ਆਪਾਂ ਮਿਰਰਸ ਦੀ ਹੀ ਗੱਲ ਕਰਾਂਗੇ, ਕਿਉਂਕਿ ਰਿਫਲੈਕਸ਼ਨ ਤਾਂ ਮਿਰਰ ਤੋਂ ਹੀ ਹੁੰਦੀ ਆ। ਤਾਂ ਮਿਰਰਸ ਦੀ ਗੱਲ ਕਰਾਂਗੇ ਤਾਂ ਮਿਰਰ ਕਿੰਨੇ ਟਾਈਪ ਦੇ ਹੁੰਦੇ ਨੇ, ਇਹ ਅੱਜ ਦਾ ਆਪਣਾ ਨੈਕਸਟ ਟੌਪਿਕ ਆ। ਮਿਰਰ ਕਿੰਨੇ ਟਾਈਪ ਦੇ ਹੁੰਦੇ ਨੇ? ਦੋ ਤਰ੍ਹਾਂ ਦੇ ਜਿਹੜੇ ਮਿਰਰ ਆਪਾਂ ਇੱਥੇ ਪੜ੍ਹਨੇ ਨੇ, ਦੋ ਤਰ੍ਹਾਂ ਦੇ ਮਿਰਰ ਹੁੰਦੇ ਨੇ। ਇੱਕ ਹੁੰਦੇ ਆ ਪਲੇਨ ਮਿਰਰ, ਇੱਕ ਹੁੰਦੇ ਆ ਸਪੈਰੀਕਲ ਮਿਰਰਸ। ਪਲੇਨ ਮਿਰਰ ਤੁਹਾਨੂੰ ਪਤਾ ਜਿੱਦਾਂ ਆਪਣੇ ਘਰੇ ਆਪਾਂ ਦੇਖਦੇ ਹਾਂ, ਜੋ ਜਿੰਨੇ ਵੀ ਘਰੇ ਜੋ ਮਿਰਰ ਲੱਗੇ ਹੁੰਦੇ ਨੇ ਹੈ ਨਾ, ਮੋਸਟਲੀ ਉਹ ਸਾਰੇ ਪਲੇਨ ਮਿਰਰ ਹੀ ਹੁੰਦੇ ਨੇ। ਐਂਡ ਸਪੈਰੀਕਲ ਮਿਰਰ ਕੀ ਹੁੰਦੇ ਨੇ, ਇਹਨਾਂ ਬਾਰੇ ਆਪਾਂ ਅੱਗੇ ਡਿਟੇਲ ਪੜਾਂਗੇ। ਪਹਿਲਾਂ ਆਪਾਂ ਥੋੜ੍ਹਾ ਪਲੇਨ ਮਿਰਰ ਬਾਰੇ ਦੇਖ ਲਈਏ। ਸਪੈਰੀਕਲ ਮਿਰਰ ਆਪਾਂ ਦੇਖਾਂਗੇ ਦੋ ਤਰ੍ਹਾਂ ਦੇ ਹੁੰਦੇ ਨੇ, ਕਨਵੈਕਸ ਐਂਡ ਕਨਕੇਵ ਮਿਰਰ। ਇਹਨੂੰ ਆਪਾਂ ਅੱਗੇ ਪੜ੍ਹਨਾਗਾ। ਤਾਂ ਪਹਿਲਾਂ ਆਪਾਂ ਪਲੇਨ ਮਿਰਰ ਬਾਰੇ ਥੋੜ੍ਹੀ ਜਿਹੀ ਗੱਲ ਕਰਦੇ ਹਾਂ ਵੀ ਪਲੇਨ ਮਿਰਰ ਕੀ ਹੁੰਦੇ ਨੇ ਅਤੇ ਇਹਨਾਂ ਦੇ ਵਿੱਚ ਇਮੇਜ ਆ ਜਿਹੜੀ ਕਿੱਦਾਂ ਬਣਦੀ ਆ। ਹੁਣ ਇਮੇਜ ਬਾਰੇ ਤਾਂ ਪਤਾ ਹੀ ਆ, ਇਮੇਜ ਕੀ ਆ? ਓਬਜੈਕਟ ਅਤੇ ਇਮੇਜ, ਦੋ ਵਰਡ ਮੈਂ ਬਹੁਤ ਜ਼ਿਆਦਾ ਯੂਜ਼ ਕਰਨੇ ਨੇ, ਓਬਜੈਕਟ ਐਂਡ ਇਮੇਜ। ਓਬਜੈਕਟ ਲਾਈਕ ਆਪਾਂ ਆਪਣੇ ਘਰੇ ਸ਼ੀਸ਼ੇ ਦੇ ਮੂਹਰੇ ਖੜੇ ਹਾਂ, ਪਲੇਨ ਮਿਰਰ ਦੇ ਅੱਗੇ ਖੜੇ ਹਾਂ, ਠੀਕ ਹੈ ਨਾ। ਤਾਂ ਆਪਾਂ ਕੀ ਆ? ਆਪਾਂ ਓਬਜੈਕਟ ਹਾਂ। ਅਤੇ ਉਸ ਮਿਰਰ ਦੇ ਵਿੱਚ ਜੋ ਆਪਣੀ ਫੋਟੋ ਬਣ ਰਹੀ ਆ ਨਾ, ਉਹ ਕੀ ਆਪਣੀ ਇਮੇਜ ਆ। ਤਾਂ ਇੱਥੇ ਮੈਂ ਇਸ ਨੂੰ ਏ ਬੀ ਦੇ ਨਾਲ ਦਿਖਾ ਰਿਹਾ ਗਾ। ਅਤੇ ਇੱਕ ਗੱਲ ਯਾਦ ਰੱਖਿਓ, ਜੋ ਵੀ ਓਬਜੈਕਟ ਆ, ਓਬਜੈਕਟ ਨੂੰ ਆਪਾਂ ਆਲਵੇਜ਼ ਏ ਬੀ ਦੇ ਨਾਲ ਹੀ ਲਿਖਿਆ ਕਰਾਂਗੇ। ਓਬਜੈਕਟ ਦੀ ਹਾਈਟ ਨੂੰ ਏ ਬੀ ਦੇ ਨਾਲ ਲਿਖਿਆ ਕਰਾਂਗੇ। ਐਂਡ ਜੋ ਇਮੇਜ ਬਣਿਆ ਕਰੂਗੀ ਆਪਾਂ ਉਸਨੂੰ ਏ ਡੈਸ਼ ਬੀ ਡੈਸ਼ ਲਿਖਿਆ ਕਰਾਂਗੇ। ਐਂਡ ਓਬਜੈਕਟ ਦੀ ਹਾਈਟ ਨੂੰ ਐਚ ਲਿਆ ਕਰਾਂਗੇ ਅਤੇ ਇਮੇਜ ਦੀ ਹਾਈਟ ਨੂੰ ਐਚ ਡੈਸ਼ ਲਿਆ ਕਰਾਂਗੇ। ਤਾਂ ਆਹ ਇੱਕ ਪਲੇਨ ਮਿਰਰ ਆ ਜੋ ਆਪਣੇ ਘਰੇ ਲੱਗਿਆ ਹੋਇਆ ਹੈਗਾ, ਪਲੇਨ ਮਿਰਰ। ਇਸ ਨੂੰ ਮੈਂ ਨਾਮ ਦਿੱਤਾ MN। ਇਸ ਦੀ ਆਹ ਵਾਲੀ ਸਾਈਡ ਰਫ ਆ ਅਤੇ ਆਹ ਵਾਲੀ ਸਾਈਡ ਇਸ ਦੀ ਰਿਫਲੈਕਟਡ ਆ। ਇਸ ਦੇ ਫਰੰਟ ਦੇ ਵਿੱਚ ਕੋਈ ਵੀ ਆਪਣੇ ਕੋਲ ਓਬਜੈਕਟ ਪਿਆ ਹੈਗਾ, ਓਬਜੈਕਟ AB ਆ। ਇਸ ਓਬਜੈਕਟ ਤੋਂ ਰੇ ਆਫ ਲਾਈਟ ਜਾ ਰਹੀ ਹੈ। ਦੇਖੋ ਇੱਥੋਂ ਇੱਕ ਰੇ ਆਫ ਲਾਈਟ ਜਾ ਰਹੀ ਹੈ। ਹੁਣ ਦੇਖੋ ਇਹ ਇੱਥੇ ਕਿੰਨਾ ਐਂਗਲ ਬਣਾ ਰਹੀ ਹੈ ਜੇ ਦੇਖਿਆ ਜਾਵੇ। ਵਟ ਇਜ਼ ਦਾ ਐਂਗਲ ਆਫ ਇੰਸੀਡੈਂਟ ਆਫ ਦਿਸ ਰੇ? ਇਸ ਰੇ ਦਾ ਐਂਗਲ ਆਫ ਇੰਸੀਡੈਂਟ ਕਿੰਨਾ ਗਾ? ਦਾ ਐਂਗਲ ਆਫ ਇੰਸੀਡੈਂਟ ਫॉर ਦਿਸ ਰੇ ਵਿਲ ਬੀ 0। 90 ਨਹੀਂ ਬੋਲਾਂਗੇ ਆਪਾਂ, ਦਿਸ ਇਜ਼ ਨੋਟ 90 ਨਹੀਂ ਬੋਲਾਂਗੇ। 90 ਤਾਂ ਇਹ ਪਲੇਨ ਮਿਰਰ ਦੇ ਪਲੇਨ ਨਾਲ ਬਣਾ ਰਹੀ ਆ। ਬਟ ਜੇ ਆਪਾਂ, ਮੈਂ ਹੁਣੀ ਦੱਸਿਆ ਸੀਗਾ ਵੀ ਐਂਗਲ ਆਫ ਇੰਸੀਡੈਂਟ ਆਪਾਂ ਕਿਸ ਦੇ ਵਿੱਚ ਦੇਖਣਾ ਗਾ? ਐਂਗਲ ਆਫ ਇੰਸੀਡੈਂਟ ਆਲਵੇਜ਼ ਨਾਰਮਲ ਦੇ ਨਾਲ ਹੀ ਦੇਖਿਆ ਜਾਂਦਾ ਗਾ। ਤਾਂ ਨਾਰਮਲ ਦੇ ਨਾਲ ਕਿੰਨੇ ਦਾ ਐਂਗਲ ਬਣਾ ਰਹੀ ਹੈ? ਦੇਖੋ ਨਾਰਮਲ ਕੀ ਹੋਊਗਾ? ਇਸ ਡਾਇਰੈਕਸ਼ਨ ਦੇ ਵਿੱਚ ਹੋਊਗਾ ਨਾਰਮਲ ਇਸ ਮਿਰਰ ਦਾ, ਜੋ ਇਸ ਦੇ ਨਾਲ 90 ਦਾ ਐਂਗਲ ਬਣਾ ਰਿਹਾ ਹੈਗਾ। ਅਤੇ ਰੇ ਆਫ ਲਾਈਟ ਵੀ ਇਸ ਡਾਇਰੈਕਸ਼ਨ ਦੇ ਵਿੱਚ ਜਾ ਰਹੀ ਆ। ਤਾਂ ਪੈਰਲਲ ਲਾਈਨਸ ਦੇ ਵਿਚਕਾਰ ਐਂਗਲ ਦਾ ਕਿੰਨੇ ਦਾ ਹੁੰਦਾ? ਪੈਰਲਲ ਲਾਈਨ, ਟੂ ਪੈਰਲਲ ਲਾਈਨ ਜਾਂ ਆਪਾਂ ਕਹਿ ਸਕਦੇ ਵੀ ਸੇਮ ਲਾਈਨ ਆ, ਉੱਪਰ ਉਸ ਦੇ ਲਾਈਨ ਐਂਗਲ ਕਿੰਨੇ ਦਾ ਹੋਊਗਾ? 0 ਦਾ ਹੋਊਗਾ। ਤਾਂ ਜੇ 0 ਦਾ ਐਂਗਲ ਦੀ ਇੰਸੀਡੈਂਟ ਕਰ ਰਹੀ ਆ ਅਤੇ ਫਿਰ ਰਿਫਲੈਕਸ਼ਨ ਐਂਗਲ ਕਿੰਨਾ ਹੋਊਗਾ? ਇਹ ਵੀ ਤਾਂ 0 ਹੋਣਾ ਚਾਹੀਦਾ ਗਾ। ਤਾਂ ਇਹਦਾ ਮਤਲਬ ਜਿਸ ਡਾਇਰੈਕਸ਼ਨ ਦੇ ਵਿੱਚ ਆ ਰਹੀ ਸੀ, ਰਿਫਲੈਕਟ ਹੋ ਕੇ ਉਸੇ ਹੀ ਡਾਇਰੈਕਸ਼ਨ ਦੇ ਵਿੱਚ ਜਾਣਾ ਸ਼ੁਰੂ ਕਰ ਦੂਗੀ। ਐਂਡ ਅਤੇ ਹੁਣ ਆਪਾਂ ਗੱਲ ਕਰਦੇ ਹਾਂ ਸੈਕੰਡ ਰੇ ਦੀ। ਐਂਡ ਇਸ ਸੈਕੰਡ ਰੇ ਨੂੰ ਮੈਂ ਦੋ ਐਰੋ ਦੇ ਨਾਲ ਦਿਖਾ ਰਿਹਾ ਗਾ। ਦੇਖੋ ਪਹਿਲੀ ਰੇ 'ਤੇ ਇੱਕ ਐਰੋ ਲਗਾਇਆ ਸੀਗਾ ਅਤੇ ਦੂਸਰੀ ਰੇ 'ਤੇ ਮੈਂ ਦੋ ਐਰੋ ਲਗਾ ਰਿਹਾ ਗਾ। ਇਹਦਾ ਮਤਲਬ ਕੀ ਹੈ ਵੀ ਇਹ ਸੈਕੰਡ ਰੇ ਹੈ, ਇਸ ਦੀ ਥੋੜ੍ਹੀ ਪਛਾਣ ਕਰਨੀ ਸੌਖੀ ਹੋ ਜਾਂਦੀ ਹੈ। ਤਾਂ ਕਰਕੇ ਇਸ 'ਤੇ ਮੈਂ ਇਸ ਦੇ ਦੋ ਐਰੋ ਜਿਹੜੇ ਲਗਾ ਰਿਹਾ ਗਾ। ਹੁਣ ਸੈਕੰਡ ਰੇ ਇਸ 'ਤੇ ਓਬਲੀਕਲੀ ਇੰਸੀਡੈਂਟ ਕਰ ਰਹੀ ਆ। ਓਬਲੀਕਲੀ ਲਾਈਕ ਇਸ ਤਰ੍ਹਾਂ ਜੋ ਟੇਢੀ ਜੋ ਤਿਰਛੀ ਆ ਰਹੀ ਆ। ਐਂਡ ਦਿਸ ਇਜ਼ ਦਾ ਨਾਰਮਲ, ਜੇ ਦੇਖਿਆ ਜਾਵੇ ਇੱਕ ਤਰ੍ਹਾਂ ਦਾ ਨਾਰਮਲ ਹੀ ਹੈ ਤਾਂ ਇਹ। ਦਿਸ ਇਜ਼ ਐਂਗਲ 90 ਐਂਡ ਇਹ ਨਾਰਮਲ ਦੇ ਨਾਲ ਆ ਰਿਹਾ ਨਾਰਮਲ, ਦਿਸ ਲਾਈਨ ਇਜ਼ ਨਾਰਮਲ। ਐਂਡ ਇਸ ਨਾਰਮਲ ਦੇ ਨਾਲ ਇੰਸੀਡੈਂਟ ਰੇ, ਸੈਕੰਡ ਇੰਸੀਡੈਂਟ ਰੇ ਕਿੰਨੇ ਦਾ ਐਂਗਲ ਬਣਾ ਰਹੀ? ਦੈਟ ਇਜ਼ ਐਂਗਲ I। ਐਂਡ ਆਫਟਰ ਰਿਫਲੈਕਸ਼ਨ, ਹੁਣ ਜਦੋਂ ਇੱਥੇ ਆ ਕੇ ਇਸ ਨੇ ਸਟਰਾਈਕ ਕਰ ਜਾਣਾ ਗਾ ਤਾਂ ਅਕੋਰਡਿੰਗ ਟੂ ਰਿਫਲੈਕਸ਼ਨ ਇਹ ਇੱਥੋਂ ਰਿਫਲੈਕਟ ਹੋਊਗੀ ਐਂਡ ਰਿਫਲੈਕਟ ਹੋ ਕੇ ਇਸ ਡਾਇਰੈਕਸ਼ਨ ਦੇ ਵਿੱਚ ਜਾਣਾ ਸ਼ੁਰੂ ਕਰ ਦੂਗੀ। ਐਂਡ ਦਿਸ ਐਂਗਲ R ਸ਼ੁੱਡ ਬੀ ਇਕੁਅਲ ਟੂ ਐਂਗਲ I। ਹੁਣ ਇਹ ਦੋ ਰੇਜ਼ ਆਪਣੇ ਕੋਲ ਰਿਫਲੈਕਸ਼ਨ ਤੋਂ ਬਾਅਦ ਜਿਹੜੀਆਂ ਮਿਲੀਆਂ ਨੇ, ਇੱਕ ਤਾਂ ਇਸੇ ਡਾਇਰੈਕਸ਼ਨ ਦੇ ਵਿੱਚ ਵਾਪਸ ਜਾ ਰਹੀ ਹੈ, ਕਿ ਇਸੇ ਡਾਇਰੈਕਸ਼ਨ ਦੇ ਵਿੱਚ ਵਾਪਸ ਜਾ ਰਹੀ ਹੈ। ਹੁਣ ਇਹ ਦੋਨੋਂ ਰੇਜ਼ ਕਦੇ ਵੀ ਆਪਸ ਦੇ ਵਿੱਚ ਮੀਟ ਨਹੀਂ ਕਰਨਗੀਆਂ। ਜੇ ਦੇਖੀਏ ਤਾਂ ਦੇਖੋ ਇੱਦਾਂ ਜਾਂਦੀਆਂ ਜਾਣਗੀਆਂ ਨਾ, ਕਦੇ ਵੀ ਮੀਟ ਨਹੀਂ ਕਰਨਗੀਆਂ। ਬਟ ਦੇ ਅਪੀਅਰ ਟੂ ਮੀਟ, ਉਹ ਆਪਾਂ ਨੂੰ ਮੀਟ ਹੁੰਦੀਆਂ ਦਿਖਾਈ ਦੇਣਗੀਆਂ। ਤੇ ਅਪੀਅਰ ਟੂ ਮੀਟ ਬਿਹਾਈਂਡ ਦਾ ਮਿਰਰ। ਦੇਖੋ ਮਿਰਰ ਦੇ ਬੈਕ ਸਾਈਡ ਮੈਨੂੰ ਲੱਗੂਗਾ ਵੀ ਇੱਥੇ ਜੀ ਇਹ ਮੀਟ ਕਰ ਰਹੀਆਂ ਨੇ। ਅਤੇ ਗੱਲ ਯਾਦ ਰੱਖਿਓ ਇਮੇਜ ਕਦੋਂ ਬਣਦੀ ਹੈ ਨਾ, ਤਾਂ ਇਮੇਜ ਨੂੰ ਬਣਨ ਦੇ ਲਈ ਜਿਹੜੀਆਂ ਦੋ ਰੇਜ਼ ਐਟਲੀਸਟ 2
ਐਟ ਲੀਸਟ 2 ਰੇਜ਼ ਨੂੰ ਆਪਦੇ ਵਿੱਚ ਕੱਟ ਕਰਨਾ ਪੈਂਦਾ ਗਾ, ਜਿੱਥੇ ਐਟ ਲੀਸਟ 2 ਰੇਜ਼ ਆਫਟਰ ਰਿਫਲੈਕਸ਼ਨ ਕੱਟ ਕਰਨੀ ਚਾਹੀਦੀਆਂ ਨੇ, ਪਹਿਲਾਂ ਨਹੀਂ। ਜਿੱਥੇ ਐਟ ਲੀਸਟ 2 ਰੇਜ਼ ਆਫਟਰ ਰਿਫਲੈਕਸ਼ਨ ਕੱਟ ਕਰ ਜਾਣ ਉੱਥੇ ਇਮੇਜ ਬਣਦੀ ਆ। ਹੁਣ ਦਿਸ ਇਜ਼ ਦਾ ਫਸਟ ਰੇ, ਫਸਟ ਐਂਡ ਦਿਸ ਇਜ਼ ਦਾ ਸੈਕੰਡ ਰੇ, ਐਂਡ ਫਸਟ ਰੇ ਰਿਫਲੈਕਟ ਹੋ ਕੇ ਇਸ ਡਾਇਰੈਕਸ਼ਨ ਦੇ ਵਿੱਚ ਜਾ ਰਹੀ ਹੈ, ਸੈਕੰਡ ਰੇ ਰਿਫਲੈਕਟ ਹੋ ਕੇ ਇਸ ਡਾਇਰੈਕਸ਼ਨ ਦੇ ਵਿੱਚ ਜਾ ਰਹੀ ਹੈ। ਤੁਹਾਨੂੰ ਲੱਗਦਾ ਕਦੇ ਵੀ ਇਹ ਦੋਨੋਂ ਰੇਜ਼ ਆਪਸ ਵਿੱਚ ਕਦੇ ਕੱਟ ਜਾਣਗੀਆਂ? ਦੇਖੋ ਇੱਧਰ ਜਾ ਰਹੀ ਆ, ਕਦੇ ਆਪਸ ਦੇ ਵਿੱਚ ਕੱਟ ਜਾਣਗੀਆਂ? ਨਹੀਂ ਕੱਟਦੀਆਂ। ਤਾਂ ਫਿਰ ਬਟ ਦੇ ਅਪੀਅਰ ਟੂ ਮੀਟ, ਦੇ ਅਪੀਅਰ ਟੂ ਕੱਟ ਬਿਹਾਈਂਡ ਦਾ ਮਿਰਰ। ਦੇਖੋ ਜੇ ਇਹਨੂੰ ਪਿੱਛੇ ਵਧਾ ਦਾਂ, ਮੈਂ ਕਿਹਾ ਵੀ ਇੱਧਰ ਨੂੰ ਜਾ ਰਹੀ ਆ, ਇਹ ਇੱਧਰ ਨੂੰ ਜਾ ਰਹੀ ਆ, ਤਾਂ ਇੱਕ ਜਗ੍ਹਾ 'ਤੇ ਇਹ ਕੱਟ ਰਹੀਆਂ ਨੇ, ਬਟ ਐਕਚੁਅਲੀ ਦੇ ਵਿੱਚ ਨਹੀਂ ਉਹ ਮੀਟ ਕਰ ਰਹੀਆਂ, ਦੇ ਅਪੀਅਰ ਟੂ ਮੀਟ। ਹੁਣ ਜਿੱਥੇ ਅਪੀਅਰ ਟੂ ਮੀਟ ਆ ਗਿਆ ਤਾਂ ਉੱਥੇ ਆਪਾਂ ਨੂੰ ਇੱਕ ਇਸ ਦੀ ਇਮੇਜ ਦਿਖਾਈ ਦੇਊਗੀ। ਐਂਡ ਇੱਦਾਂ ਦੀ ਇਮੇਜ ਜੋ ਐਕਚੁਅਲੀ ਦੇ ਵਿੱਚ ਲਾਈਨਾਂ ਕੱਟ ਕਰਕੇ ਨਹੀਂ ਬਣਦੀ, ਜਸਟ ਆਪਾਂ ਨੂੰ ਅਪੀਅਰ ਹੁੰਦਾ ਵੀ ਲਾਈਨਾਂ ਕੱਟ ਕਰ ਰਹੀਆਂ ਨੇ, ਠੀਕ ਹੈ ਨਾ, ਡਾਟਡ ਰੇ ਨਾਲ ਉਸਨੂੰ ਮੈਂ ਸ਼ੋ ਕਰ ਰਿਹਾ ਗਾ, ਦੇ ਅਪੀਅਰ ਟੂ ਮੀਟ, ਉਸ ਇਮੇਜ ਨੂੰ ਬੋਲਿਆ ਜਾਂਦਾ ਗਾ ਵਰਚੁਅਲ ਇਮੇਜ। ਉਹ ਵਰਚੁਅਲ ਇਮੇਜ ਹੁੰਦੀ ਆ। ਐਂਡ ਰੀਅਲ ਕਿਹੜੀ ਹੁੰਦੀ ਆ? ਰੀਅਲ ਇਮੇਜ ਉਹ ਹੁੰਦੀ ਆ ਜਿਸ ਦੇ ਵਿੱਚ ਲਾਈਨਾਂ ਐਕਚੁਅਲੀ 'ਚ ਕੱਟ ਕਰਨ। ਆਪਾਂ ਅੱਗੇ ਚੱਲ ਕੇ ਸਫੈਰੀਕਲ ਮਿਰਰ ਦਾ ਕੇਸ ਪੜਾਂਗੇ। ਸਫੈਰੀਕਲ ਮਿਰਰ ਦੇ ਕੇਸ ਦੇ ਵਿੱਚ ਆਪਾਂ ਦੇਖਾਂਗੇ ਜਿਹੜੀਆਂ ਲਾਈਨਾਂ ਨੇ ਐਕਚੁਅਲੀ ਕੱਟ ਕਰਨਗੀਆਂ ਤੇ ਰੀਅਲ ਇਮੇਜ ਬਣਿਆ ਕਰੂਗੀ। ਤਾਂ ਇੱਕ ਇਹ ਆਪਾਂ ਪਲੇਨ ਮਿਰਰ ਦੀ ਇਮੇਜ ਦੀ ਗੱਲ ਕੀਤੀ ਸੀ। ਪਲੇਨ ਮਿਰਰ ਦੀ ਇਮੇਜ ਕਿੱਦਾਂ ਦੀ ਬਣਦੀ ਹੈ? ਇਸ ਦੇ ਵਿੱਚ ਆਬਜੈਕਟ ਏ ਵੀ ਸੀ, ਉਸਦੀ ਇਮੇਜ A ਡੈਸ਼ B ਡੈਸ਼ ਬਣ ਰਹੀ ਆ। ਪਹਿਲੀ ਗੱਲ ਤਾਂ ਬਿਹਾਈਂਡ ਦਾ ਮਿਰਰ ਬਣ ਰਹੀ ਹੈ, ਮਿਰਰ ਦੇ ਪਿੱਛੇ ਬਣ ਰਹੀ ਹੈ, ਠੀਕ ਹੈ ਨਾ, ਕਿਉਂਕਿ ਜਿਹੜੀਆਂ ਰੇ ਆਫ ਲਾਈਟ ਨੇ ਐਕਚੁਅਲੀ ਮੀਟ ਨਹੀਂ ਕਰ ਰਹੀਆਂ, ਦੇ ਅਪੀਅਰ ਟੂ ਮੀਟ, ਉਹ ਆਪਾਂ ਨੂੰ ਮੀਟ ਕਰਦੀਆਂ ਦਿਖਾਈ ਦੇ ਰਹੀਆਂ ਨੇ, ਦੇ ਅਪੀਅਰ ਟੂ ਮੀਟ। ਜੇ ਅਪੀਅਰ ਟੂ ਮੀਟ ਹੋ ਰਹੀਆਂ ਨੇ ਤਾਂ ਆਪਣੇ ਕੋਲ ਜਿਹੜੀ ਆ ਇਸ ਦੀ ਇਮੇਜ ਬਣ ਰਹੀ ਆ A ਡੈਸ਼ B ਡੈਸ਼ ਬਿਹਾਈਂਡ ਦਾ ਮਿਰਰ। ਐਂਡ ਇਹ ਵਰਚੁਅਲ ਇਮੇਜ ਬਣੀ ਆ, ਇਹ ਰੀਅਲ ਨਹੀਂ ਹੈਗੀ। ਰੀਅਲ ਦਾ ਮਤਲਬ ਹੁੰਦਾ ਅਸਲੀ, ਐਕਚੁਅਲੀ 'ਚ ਰੇ ਆਫ ਲਾਈਟ ਮੀਟ ਕਰਕੇ ਜੋ ਇਮੇਜ ਬਣਦੀ ਆ ਉਹ ਰੀਅਲ ਹੁੰਦੀ ਆ। ਐਂਡ ਜੋ ਆਪਾਂ ਨੂੰ ਅਪੀਅਰ ਹੋ ਰਹੀ ਆ ਉਹ ਆਪਣੇ ਕੋਲੇ ਵਰਚੁਅਲ ਇਮੇਜ ਹੁੰਦੀ ਹੈ। ਇੱਕ ਆਪਣੇ ਕੋਲੇ ਵਰਚੁਅਲ ਇਮੇਜ ਆ। ਆਪਾਂ ਇਸ ਦੀਆਂ ਹੁਣ ਪ੍ਰੋਪਰਟੀਜ਼ ਅੱਗੇ ਜਿਹੜੀਆਂ ਡਿਸਕਸ ਕਰਨ ਜਾ ਰਹੇ ਹਾਂ। ਤਾਂ ਪ੍ਰੋਪਰਟੀਜ਼ ਕੀ ਨੇ? ਦਾ ਪ੍ਰੋਪਰਟੀਜ਼ ਆਫ ਦਾ ਇਮੇਜ ਫਾਰਮਡ ਬਾਏ ਆ ਪਲੇਨ ਮਿਰਰ। ਇੱਕ ਪਲੇਨ ਮਿਰਰ ਦੁਆਰਾ ਜਿਹੜੀ ਇਮੇਜ ਬਣਾਈ ਜਾਂਦੀ ਹੈ ਉਸਦੀਆਂ ਕੀ ਪ੍ਰੋਪਰਟੀਜ਼ ਨੇ? ਵੈਸੇ ਤਾਂ ਆਪਾਂ ਨੂੰ ਪਤਾ ਹੀ ਆ, ਆਪਣੇ ਘਰਾਂ ਦੇ ਵਿੱਚ ਜਿਹੜੇ ਸ਼ੀਸ਼ੇ ਲੱਗੇ ਹੁੰਦੇ ਉਹਨਾਂ ਦੀਆਂ ਕਿਹੜੀਆਂ ਜੋ ਆਪਣੀ ਇਮੇਜ ਬਣਦੀ ਆ ਨਾ, ਉਹਦੀਆਂ ਕਿੱਦਾਂ ਦੀ ਇਮੇਜ ਹੁੰਦੀ ਉਹ, ਹੈ ਨਾ। ਤਾਂ ਪਹਿਲੀ ਤਾਂ ਪ੍ਰੋਪਰਟੀ ਮੈਂ ਬੋਲ ਚੁੱਕਿਆ ਗਾ, ਦਾ ਇਮੇਜ ਫਾਰਮੈਟ ਇਜ਼ ਵਰਚੁਅਲ ਐਂਡ ਇਰੈਕਟ। ਇਰੈਕਟ ਦਾ ਮਤਲਬ ਹੁੰਦਾ ਗਾ ਸਿੱਧਾ। ਦੋ ਵਰਡ ਯੂਜ਼ ਕਰੂੰਗਾ ਇੱਥੇ ਮੈਂ, ਇੱਕ ਇਰੈਕਟ ਯੂਜ਼ ਕਰਿਆ ਕਰੂੰਗਾ ਤੇ ਇੱਕ ਇਨਵਰਟਡ ਵਰਡ ਯੂਜ਼ ਕਰਾਂਗੇ, ਇਨਵਰਟਡ। ਇਰੈਕਟ ਦਾ ਮਤਲਬ ਹੁੰਦਾ ਸਿੱਧਾ ਤੇ ਇਨਵਰਟਡ ਦਾ ਮਤਲਬ ਹੁੰਦਾ ਗਾ ਪੁੱਠਾ, ਉਲਟਾ, ਠੀਕ ਹੈ ਨਾ। ਦਾ ਇਮੇਜ ਫਾਰਮੈਟ ਇਜ਼ ਵਰਚੁਅਲ। ਵਰਚੁਅਲ ਮੀਨਸ ਨਕਲੀ ਇਮੇਜ ਐਂਡ ਇਰੈਕਟ ਹੈ। ਤਾਂ ਹੁਣੇ ਆਪਾਂ ਦੇਖ ਕੇ ਗਏ ਸੀਗੇ ਵੀ ਬਈ ਉਹ ਇਮੇਜ ਕਿੱਦਾਂ ਦੀ ਆ ਰਹੀ ਸੀ? ਉਹ ਇਮੇਜ ਨਕਲੀ ਇਮੇਜ ਆ ਰਹੀ ਸੀਗੀ, ਐਕਚੁਅਲੀ ਚ ਰੇ ਆਫ ਲਾਈਟ ਨਹੀਂ ਮੀਟ ਕਰ ਰਹੀਆਂ ਸੀ, ਦੇ ਅਪੀਅਰ ਟੂ ਮੀਟ। ਦਿਸ ਇਜ਼ ਦਾ ਫਸਟ ਪ੍ਰੋਪਰਟੀ। ਐਂਡ ਸੈਕੰਡ ਕੀ ਆ? ਦਾ ਡਿਸਟੈਂਸ ਆਫ ਦਾ ਆਬਜੈਕਟ ਫਰੋਮ ਦਾ ਮਿਰਰ ਇਜ਼ ਇਕੁਅਲ ਟੂ ਦਾ ਡਿਸਟੈਂਸ ਆਫ ਦਾ ਇਮੇਜ ਫਰੋਮ ਦਾ ਮਿਰਰ। ਇਹ ਆਪਾਂ ਨੂੰ ਵੀ ਪਤਾ, ਆਪਾਂ ਆਪਣੇ ਘਰ ਜਦ ਪਲੇਨ ਮਿਰਰ ਦੇ ਸਾਹਮਣੇ ਖੜ੍ਹਦੇ ਹਾਂ ਤੇ ਜੋ ਆਪਣੀ ਇਮੇਜ ਬਣਦੀ ਹੈ ਨਾ, ਆਪਾਂ ਜਿੰਨੀ ਦੂਰ ਪਲੇਨ ਮਿਰਰ ਤੋਂ ਖੜ੍ਹਦੇ ਹਾਂ ਤਾਂ ਆਪਣੀ ਇਮੇਜ ਓਨੀ ਹੀ ਦੂਰ ਪਲੇਨ ਮਿਰਰ ਦੇ ਵਿੱਚ ਬਣ ਜਾਂਦੀ ਆ। ਮੀਨਸ ਜਿੰਨਾ ਆਪਾਂ ਜੇ ਆਪਾਂ ਪਲੇਨ ਮਿਰਰ ਦੇ ਨੇੜੇ ਹੋ ਕੇ ਖੜਾਂਗੇ ਤਾਂ ਆਪਾਂ ਨੂੰ ਲੱਗੂ ਵੀ ਜੋ ਪਲੇਨ ਮਿਰਰ ਦੇ ਵਿੱਚ ਆਪਣੀ ਇਮੇਜ ਬਣ ਰਹੀ ਉਹ ਨੇੜੇ ਬਣ ਰਹੀ ਆ। ਜੇ ਆਪਾਂ ਮਿਰਰ ਤੋਂ ਦੂਰ ਹੋ ਕੇ ਖੜ ਗਏ ਤਾਂ ਆਪਾਂ ਨੂੰ ਲੱਗੂ ਜਿਹੜੀ ਆਪਣੀ ਇਮੇਜ ਬਣ ਰਹੀ ਉਹ ਦੂਰ ਬਣ ਰਹੀ ਆ। ਮੀਨਸ ਡਿਸਟੈਂਸ ਸੇਮ ਹੁੰਦਾ ਗਾ। ਤੁਸੀਂ ਇੱਥੇ ਵੀ ਦੇਖ ਸਕਦੇ ਹੋ। ਦੇਖੋ ਆਬਜੈਕਟ ਨੂੰ ਮੈਂ ਕਿੱਥੇ ਰੱਖਿਆ ਹੋਇਆ ਹੈਗਾ। ਜੇ ਆਪਾਂ ਦੇਖੀਏ ਆਬਜੈਕਟ ਨੂੰ, ਦਿਸ ਇਜ਼ ਦਾ ਡਿਸਟੈਂਸ ਆਫ ਦਾ ਆਬਜੈਕਟ ਐਂਡ ਇਮੇਜ ਕਿੱਥੇ ਬਣ ਰਹੀ ਹੈ? ਦਿਸ ਇਜ਼ ਦਾ ਡਿਸਟੈਂਸ ਆਫ ਦਾ ਇਮੇਜ। ਸੇਮ ਡਿਸਟੈਂਸ 'ਤੇ ਬਣ ਰਹੀ ਹੈ ਕਿ ਨਾ? ਜਿੰਨੀ ਦੂਰ ਆਬਜੈਕਟ ਸੀ ਮਿਰਰ ਤੋਂ ਉਨੀ ਦੂਰ ਹੀ ਇਮੇਜ ਆ ਜਿਹੜੀ ਮਿਰਰ ਤੋਂ ਬਣ ਰਹੀ ਹੈ। ਐਂਡ ਦਿਸ ਇਜ਼ ਦਾ ਸੈਕੰਡ ਪ੍ਰੋਪਰਟੀ। ਦਾ ਸਾਈਜ਼ ਇਜ਼ ਇਕੁਅਲ ਟੂ ਦਾ ਇਮੇਜ ਆਫ ਦਾ ਸਾਈਜ਼। ਆਬਜੈਕਟ ਸਾਈਜ਼ ਇਜ਼ ਇਕੁਅਲ ਟੂ, ਆਬਜੈਕਟ ਦਾ ਜਿਹੜਾ ਸਾਈਜ਼ ਆ, ਦਾ ਆਬਜੈਕਟ ਸਾਈਜ਼ ਇਕੁਅਲ ਟੂ ਸਾਈਜ਼ ਆਫ ਇਮੇਜ। ਹੁਣ ਜਿੱਦਾਂ ਦਾ ਆਬਜੈਕਟ ਪਲੇਨ ਮਿਰਰ ਦੇ ਸਾਹਮਣੇ ਰੱਖਿਆ ਜਾਂਦਾ ਗਾ, ਜੋ ਉਸ ਦਾ ਸਾਈਜ਼ ਹੁੰਦਾ ਗਾ ਉਸ ਆਬਜੈਕਟ ਦਾ, ਤਾਂ ਜੋ ਉਸ ਦੀ ਇਮੇਜ ਬਣਦੀ ਆ ਉਹ ਦੋਨਾਂ ਦਾ ਸਾਈਜ਼ ਕੀ ਹੁੰਦਾ? ਆਪਸ 'ਚ ਬਰਾਬਰ ਹੁੰਦਾ, ਇੱਕੋ ਜਿਹੇ ਸਾਈਜ਼ ਦੀਆਂ ਹੁੰਦੀਆਂ ਨੇ। ਇਹ ਆਪਾਂ ਰੋਜ਼ ਹੀ ਇਮੇਜਨ ਕਰਦੇ ਹਾਂ। ਆਪਾਂ ਪਲੇਨ ਮਿਰਰ ਦੇ ਸਾਹਮਣੇ ਜਦੋਂ ਖੜ੍ਹਦੇ ਹਾਂ ਤਾਂ ਜਿੱਦਾਂ ਦੇ ਆਪਾਂ ਹੈਗੇ ਹਾਂ, ਪਤਲੇ ਮੋਟੇ ਜਿੱਦਾਂ ਦੇ ਵੀ ਹੈਗੇ ਹਾਂ, ਆਪਾਂ ਉਸ ਮਿਰਰ ਦੇ ਵਿੱਚ ਉੱਦਾਂ ਦੇ ਹੀ ਦਿਖਾਈ ਦਿੰਦੇ ਹਾਂ। ਇਹ ਤਾਂ ਨਹੀਂ ਹੈਗਾ ਵੀ ਕੋਈ ਮਿਰਰ ਦੇ ਵਿੱਚ ਆਪਾਂ ਜਾਂ ਆਪਣਾ ਕੋਈ ਜਿਹੜਾ ਬਾਡੀ ਪਾਰਟ ਆ ਕੋਈ ਵੱਡਾ ਦਿਖਣਾ ਸ਼ੁਰੂ ਹੋ ਜੇ ਜਾਂ ਆਪਣਾ ਫੇਸ ਵੱਡਾ ਦਿਖਣ ਲੱਗ ਜੇ। ਨਹੀਂ, ਜਿੱਦਾਂ ਕੁ ਹੈਗਾ ਉੱਦਾਂ ਕੁ ਹੀ ਦਿਖਾਈ ਦਿੰਦਾ ਗਾ। ਤਾਂ ਜਿਹੜਾ ਸਾਈਜ਼ ਆ ਸੇਮ ਹੁੰਦਾ ਗਾ। ਇਮੇਜ ਇਜ਼ ਲੇਟਰਲੀ ਇਨਵਰਟਡ। ਇਹ ਇੰਪੋਰਟੈਂਟ ਪੁਆਇੰਟ ਹੈ ਇਸ ਦੇ ਵਿੱਚ ਵੀ, ਜਿਹੜਾ ਪਲੇਨ ਮਿਰਰ ਦੇ ਵਿੱਚ ਜਿਹੜੀ ਇਮੇਜ ਬਣਦੀ ਹੈ ਨਾ ਉਹ ਲੇਟਰਲੀ ਇਨਵਰਟਡ ਹੁੰਦੀ ਹੈ। ਲੇਟਰਲੀ ਇਨਵਰਟਡ ਦਾ ਮੀਨਿੰਗ ਆ ਲੈਫਟ ਅਪੀਅਰ ਰਾਈਟ ਐਂਡ ਰਾਈਟ ਅਪੀਅਰ ਲੈਫਟ। ਤਾਂ ਪਲੇਨ ਮਿਰਰ ਦੇ ਵਿੱਚ ਸਾਹਮਣੇ ਖੜ੍ਹ ਕੇ ਨਾ ਉਸ 'ਤੇ ਹੱਥ ਲਾ ਕੇ ਦੇਖਾਂਗੇ ਆਪਾਂ। ਜੇ ਆਪਾਂ ਇੱਧਰੋਂ ਆਪਣਾ ਖੱਬਾ ਹੱਥ ਲੈਫਟ ਹੈਂਡ ਰਾਈਜ਼ ਕਰਦੇ ਹਾਂ ਤਾਂ ਆਪਾਂ ਨੂੰ ਉੱਧਰ ਉਹ ਰਾਈਟ ਅਪੀਅਰ ਹੋਊਗਾ, ਅਤੇ ਜੇ ਰਾਈਟ ਕਰਦੇ ਹਾਂ ਤਾਂ ਆਪਾਂ ਨੂੰ ਉਹ ਲੈਫਟ ਅਪੀਅਰ ਹੋਊਗਾ। ਤਾਂ ਜਿਹੜੀ ਪਲੇਨ ਮਿਰਰ ਦੇ ਵਿੱਚ ਇਹ ਜੋ ਲੈਫਟ ਰਾਈਟ ਦਾ ਜਿਹੜਾ
कह सकते हैं इन्वर्टड हो जाती है, लैफ्ट राइट इंटरचेंज हो जाते हैं। इसनों इस दे लई एक बस कॉमन वर्ड यूज़ करांगे, लेटरली इन्वर्टड। द इमेज इज लेटरली इन्वर्टड। इत्थों तक भी आप इसनों लेके छड़ सकते सी। अगे तुहानूं दस्सिया होया भी मीनस आवर लैफ्ट हैंड अपीयर राइट एंड राइट अपीयर लैफ्ट। ये सीगियां कुछ प्रॉपर्टीज़ सीगियां ये अपने कोले प्लेन मिरर द्वारा जो इमेज बनाई जाती आ वो इमेज किद्दां दी हुंदी आ। तो अगे मैं एक वर्ड जो लिखिया गा जो बहुत ही यूज़ करांगे आप, रियल इमेज एंड वर्चुअल इमेज। बार बार आप इस चीज़ में बोलिया करांगे। तो थोड़ा जिहा इस बारे दसदा भी रियल इमेज किहड़ियां हुंदियां ने। वैसे तो मैं दस चुक्या भी रियल इमेज किहड़ियां हुंदियां ने, वो वालियां इमेज उन्हां नूं मैं रियल बोलूँगा जिहड़ियां एक्चुअली च मीट करके बनदियां ने। इट इज़ फॉर्मड बाय रियल इमेज एंड वर्चुअल इमेज की आप गल कर रहे सी। एंड वर्चुअल इमेज की हुंदी आ, इट इज़ फॉर्मड वैन द रिफ्लैक्टेड रे डू नॉट एक्चुअली मीट। मतलब जो रेज ने रिफ्लैक्टेड रेज ने वो असल विच मीट नहीं करदियां, दे अपीयर टू मीट। बस इदां लगदा भी वो मीट कर रही ने, जिद्दां मैं इस दे विच दिखाया सीगा भी दे अपीयर टू मीट डॉटर लाइन दे नाल दिखाया सीगा। तो ये अपने कोले वर्चुअल इमेज बनाउंदी है। इट कैन रियल के लिए आप करेंगे, इट कैन प्रोजैक्टड ऑन स्क्रीन। इसनों स्क्रीन के उपर लिया जा सकता, लाइक आप इसनों स्क्रीन के उपर ऑबटेन कर सकते हैं। तो इट कैन नॉट भी प्रोजैक्टड ऑन स्क्रीन, इसनों स्क्रीन के उपर नहीं लिया जा सकता। स्क्रीन के उपर लेके आने का की मतलब है, इसका मतलब ये है भी लाइक जे मैं कोई प्लेन पेपर हवा के खड़ा करदा, स्पेस के खड़ा करदा, तो उस प्लेन पेपर के उपर जे तो इमेज आ जाती आ किसी ऑबजैक्ट की तो वो रियल आ। अदरवाइज जे उस प्लेन पेपर के उपर नहीं इमेज आ सकती, प्लेन पेपर में मैं स्क्रीन की तरह मान रहा तो इमेज वर्चुअल होगी। इट इज़ फॉर्मड इन द फ्रंट ऑफ मिरर एंड इट इज़ फॉर्मड बिहाइंड ऑफ द मिरर, है ना। जिन्नियां भी रियल इमेज होंदियां ने, एक गल याद रखियो, इन द केस ऑफ मिरर ओनली, सिर्फ मिरर के केस में जिन्नियां भी रियल इमेजिज होंदियां ने वो मिरर के फ्रंट के विच बनदियां ने, उसके सामने बनदियां ने। फ्रंट का मतलब की आ, फ्रंट का मतलब है जिस साइड ऑबजैक्ट रखा हुआ है, लाइक आप ऑबजैक्ट इस साइड रखा होएगा तो इमेज भी इसे साइड ही बनूगी। एंड जब आप वर्चुअल की गल करिए तो वर्चुअल में देख सकते हैं अपोजिट साइड बनती है, जिस साइड ऑबजैक्ट रखा उस तो दूसरी साइड, इसमें बोलते बिहाइंड द मिरर, मिरर के नीचे बिहाइंड द मिरर। इट फॉर्मड बिहाइंड द मिरर, मिरर के पिछे वाले पासे जी वर्चुअल इमेज बनती आ। ये कुछ प्रॉपर्टीज सीगियां अपने को रियल इमेज दियां ते वर्चुअल इमेज दियां। नाउ मूव ऑन द नैक्सट टॉपिक। नैक्सट टॉपिक वाल चलते हैं। अपने को जो नैक्सट टॉपिक है दैट इज़ द स्फेरिकल मिरर। स्फेरिकल मिररस की होंदे ने? स्फेरिकल मिरर नाम तो ही क्लीयर हो जाना चाहिए। स्फेरिकल मिरर वो वाले मिरर ਜਿਹੜੇ ਕਿਸੇ स्पीयर चो कट करके बनाए जाते हैं उन्होंने स्फेरिकल मिरर बोलिया जाता गा। एग्जाम्पल देना मैं किद्दां इसनूं कट करके बनाए जाते हैं। देखो इस दे विच आपां लिख सकते हैं। तो देखो फॉर एग्जाम्पल मेरे को कोई स्पीयर आ, स्पीयर समझते हो कोई बॉल आ, स्पीयर ये सिल्वर कलर बॉल आ मेरे को कोई, या मैटल की कोई बॉल आ। जे इस बॉल में मैं इदां कटदा इत्थों कटदा तो कुछ की आपां नूं की मिलूगा जे आपां इसनूं इदां कटदे हाँ तो इदां दी एक अपने को जिहड़ी शेप आ तैयार हो जानी है। इदां दी अपने को कोई शेप एक कौली टाइप शेप जी अपने को बनती है, ठीक है ना। एंड जो आह वाला पोर्शन बनता है इसनूं कट के जोड़े मिरर बनाए जाते हैं उन्होंने मिररस नूं स्फेरिकल मिरर का नाम दिता जाता गा। आ मिरर विच इज़ कट फ्रॉम आ स्फीयर इज़ कॉल्ड स्फेरिकल मिरर। जोड़े किसी स्फीयर चो कट के बनाए जाते हैं उन्होंने स्फेरिकल मिरर कहा जाता है। और इसकी नदर डेफिनेशन ये भी लिख सकते हैं, मिरर हूज रिफ्लैक्टिंग सरफेस केड़ी आ भी जिथों रिफ्लैक्शन हो रही आ इज़ द पार्ट ऑफ आ हालो स्फीयर। किसी भी स्पीयर का पार्ट होंगे ने जोड़े मिरर होंगे ने, ਜਾਂ ਆਪਾਂ कह सकते हैं सिंपली भी ये किसी भी स्पीयर के विचों कट किए जाते हैं। तुसीं इसनूं इमैजिन कर सकते हो। इमैजिन किद्दां करना, क्रिकेट बॉल होंदी है जो अपने को, है ना, लाइक वो अपने को एक क्रिकेट बॉल आ, उस क्रिकेट बॉल नूं लाइक जे मैं इदां कटदा आ, लाइक आ क्रिकेट बॉल आ, इसनूं जे इत्थों मैं कटदा तो तुहानूं की मिलूगा। तो इमैजिन करो तुहानूं कोल की मिलूगा एक साइड तो जिसनूं मैं कट दांगा तो एक कौली शेप, है ना, एक इदां दी शेप मिलूगी कि ना। एंड जी वो वाली अपने को शेप बननी आ वो की होगा अपने को मिरर होगा। ये स्फेरिकल मिरर होंगे ने जोड़े ये इदां दी शेप के होंगे ने, इन्हां दे विच बैंड हुंदा गा, प्लेन नहीं होंगे। ये स्फेरिकल मिरर दो टाइप के होंगे ने। आप इन्हां दी गल करते हैं। द स्फेरिकल मिरर आर ऑफ टू टाइप्स। ये टू टाइप के होंगे ने स्फेरिकल मिरर। तो किहड़े-किहड़े होंगे ने? एक होंगे कनकेव, एक होंगे कन्वैक्स। याद रखांगे, बड़ा सौखा जिहा
ਕੰਮ ਹੈ, ਇਸਨੂੰ ਯਾਦ ਰੱਖਣਾ ਕਨਵੈਕਸ ਤੇ ਕਨਕੇਵ। ਆਪਾਂ ਇਸਨੂੰ ਐਗਜ਼ਾਮਪਲ ਦੇ ਸਕਦੇ ਹਾਂ, ਜਿੱਦਾਂ ਸਪੂਨ ਦੀ ਮੈਂ ਐਗਜ਼ਾਮਪਲ ਦੇ ਸਕਦਾ ਇਸ ਦੇ ਵਿੱਚ, ਹੈ ਨਾ। ਸਪੂਨ ਸਾਰਿਆਂ ਨੇ ਦੇਖੇ ਆਪਣੇ ਘਰਾਂ ਦੇ ਵਿੱਚ ਸਪੂਨ ਹੁੰਦੇ ਨੇ ਜਿਹੜੇ, ਹੈ ਨਾ, ਉਸ ਦੀ ਐਗਜ਼ਾਮਪਲ ਦੇ ਸਕਦੇ ਹਾਂ। ਜਿਹੜਾ ਸਪੂਨ ਦਾ ਫਰੰਟ ਵਾਲਾ ਫੇਸ ਹੁੰਦਾ ਇੱਦਾਂ, ਆਹ ਵਾਲਾ ਇੱਦਾਂ ਵੈਂਡ, ਹੈ ਨਾ, ਇਹਨੂੰ ਬੋਲਿਆ ਜਾਂਦਾ ਕਨਕੇਵ। ਤੇ ਜਿਹੜਾ ਸਪੂਨ ਦੀ ਬੈਕ ਸਾਈਡ ਵਾਲਾ ਜਿਹੜਾ ਬਾਹਰ ਨੂੰ ਨਿਕਲਿਆ ਹੁੰਦਾ ਗਾ, ਇਸ ਨੂੰ ਆਪਾਂ ਕਨਵੈਕਸ ਬੋਲ ਸਕਦੇ ਹਾਂ। ਦੇਖੋ ਇਹ ਬੈਂਡ ਹੋਏ ਹੁੰਦੇ ਨੇ, ਪਲੇਨ ਨਹੀਂ ਹੁੰਦੇ। ਤਾਂ ਕਨਕੇਵ ਕਿਹੜਾ ਹੁੰਦਾ ਗਾ? ਉਹ ਵਾਲਾ ਪੋਰਸ਼ਨ ਜਿਸ ਦੀ ਰਿਫਲੈਕਟਿੰਗ ਸਰਫੇਸ ਅੰਦਰ ਵੱਲ ਨੂੰ ਹੋਵੇ। ਦੇਖੋ ਜਿਹੜੀ ਵੀ ਜਿੱਧਰ ਨੂੰ ਵੀ ਆ ਇੱਦਾਂ ਦੀਆਂ ਲਾਈਨਾਂ ਖਿੱਚ ਦਿੱਤੀਆਂ ਜਾਂਦੀਆਂ ਨੇ, ਠੀਕ ਆ ਨਾ, ਉਸ ਵਾਲੀ ਸਾਈਡ ਨੂੰ ਮੈਂ ਰਫ ਸਰਫੇਸ ਬੋਲਦਾ ਹੁੰਦਾ ਗਾ। ਰਫ ਮੀਨਸ ਉਸ ਸਾਈਡ ਕਲਰ ਕੀਤਾ ਹੁੰਦਾ ਗਾ, ਉੱਥੇ ਰਿਫਲੈਕਸ਼ਨ ਨਹੀਂ ਹੁੰਦੀ, ਇਹ ਰਫ ਸਰਫੇਸ ਆ, ਸਿਲਵਰਡ ਸਾਈਡ ਰਫ ਸਰਫੇਸ। ਐਂਡ ਜਿਸ ਸਾਈਡ ਨਹੀਂ ਕੁਛ ਕੀਤਾ ਹੋਇਆ, ਇਹ ਆਪਣੇ ਕੋਲ ਸਮੂਥ ਸਰਫੇਸ ਆ ਔਰ ਰਿਫਲੈਕਟਿੰਗ ਸਰਫੇਸ ਆ, ਇੱਥੋਂ ਰਿਫਲੈਕਸ਼ਨ ਹੋ ਸਕਦੀ ਆ। ਤਾਂ ਜੇ ਆਪਾਂ ਉਹੀ ਗੱਲ ਚਮਚ ਵਾਲੀ ਗੱਲ ਕਰੀਏ ਤਾਂ ਇੱਦਾਂ ਹੋ ਗਿਆ ਆਪਣੇ ਕੋਲ। ਹੁਣ ਚਮ ਜੋ ਆਪਣੇ ਕੋਲ ਸਪੂਨ ਆ ਤਾਂ ਉਹ ਇਸ ਤਰ੍ਹਾਂ ਦਾ, ਠੀਕ ਆ ਨਾ। ਤਾਂ ਜੋ ਵੀ ਮਿਰਰ ਜਿਨ੍ਹਾਂ ਦੀ ਇਨਸਾਈਡ ਵਾਲੀ ਸਰਫੇਸ ਸਮੂਥ ਆ, ਪਲੇਨ ਆ, ਉਹਨਾਂ ਨੂੰ ਆਪਾਂ ਕਨਕੇਵ ਮਿਰਰ ਬੋਲਦੇ ਹਾਂ। ਐਂਡ ਜਿਨ੍ਹਾਂ ਦੀ ਜੋ ਆਊਟ ਵਾਲੀ ਸਰਫੇਸ, ਆਊਟਵਰਡ ਸਰਫੇਸ ਆ ਜਿਹੜੀ ਆਪਣੇ ਕੋਲ ਕੀ ਆ, ਸਮੂਥ ਆ, ਪਲੇਨ ਆ, ਉਸ ਨੂੰ ਆਪਾਂ ਕਨਵੈਕਸ ਬੋਲਾਂਗੇ। ਯਾਦ ਰੱਖਾਂਗੇ। ਦੇਖੋ ਸਪੀਅਰ ਦੇ ਵਿੱਚੋਂ ਹੀ ਕੱਟ ਕੀਤੇ ਗਏ ਇਹ ਮਿਰਰ ਨੇ ਆਪਣੇ ਕੋਲੇ। ਆ ਸਫੈਰੀਕਲ ਮਿਰਰ ਵਿਚ ਹੈਜ਼ ਰਿਫਲੈਕਟਿੰਗ ਸਰਫੇਸ ਇਨਵਰਡ। ਇੱਥੋਂ ਤੱਕ ਵੀ ਬੋਲ ਸਕਦੇ ਹੋ ਤੁਸੀਂ, ਨੋ ਡਾਊਟ ਆ। ਇੱਥੋਂ ਤੱਕ ਵੀ ਤੁਸੀਂ ਆਪਣੀ ਡੈਫੀਨੇਸ਼ਨ ਖਤਮ ਕਰ ਸਕਦੇ ਹੋ। ਆ ਸਫੈਰੀਕਲ ਮਿਰਰ ਵਿਚ ਹੈਜ਼ ਰਿਫਲੈਕਟਿੰਗ ਸਰਫੇਸ ਇਨਵਰਡ, ਔਰ ਇਨਵਰਡ ਵੀ ਬੋਲ ਸਕਦੇ ਹੋ ਜਾਂ ਤੁਸੀਂ ਲਿਖ ਸਕਦੇ ਹੋ ਟੂਵਰਡਸ ਦਾ ਸੈਂਟਰ ਆਫ ਸਫੀਅਰ। ਦੇਖੋ ਜੇ ਇਸ ਨੂੰ ਜੇ ਮੈਂ ਦੇਖਾਂ ਤਾਂ ਕੀ ਆ, ਜਿਹੜਾ ਇੱਕ ਮਿਰਰ ਆ ਨਾ, ਮਿਰਰ ਇਹ ਕਿਸੇ ਸਪੀਅਰ ਦੇ ਵਿੱਚੋਂ ਕੱਟ ਕੀਤਾ ਗਿਆ ਹੈਗਾ। ਇਸ ਦੇ ਵਿੱਚ ਦੇਖ ਸਕਦੇ ਹੋ, ਇੱਥੇ ਦੇਖ ਸਕਦੇ ਹੋ ਤੁਸੀਂ ਇਸ ਨੂੰ। ਲਾਈਕ ਆ ਮੇਰੇ ਕੋਲ ਇੱਕ ਫੁੱਲ ਸਪੀਅਰ ਸੀਗਾ, ਇੱਕ ਕ੍ਰਿਕਟ ਬਾਲ ਦੀ ਤਰ੍ਹਾਂ। ਲਾਈਕ ਆਪਾਂ ਉਸ ਨੂੰ ਸਪੀਅਰ ਅਤੇ ਸਰਕਲ ਦੇ ਵਿਚਕਾਰ ਡਿਫਰੈਂਸ ਦੱਸਣ ਦੀ ਕੋਸ਼ਿਸ਼ ਕਰ ਰਹੇ ਹੈਗਾ। ਸਰਕਲ ਕੁਛ ਅਲੱਗ ਚੀਜ਼ ਹੁੰਦੀ, ਇਸਨੂੰ ਸਰਕਲ ਨਾਲ ਸਮਝ ਲਿਓ, ਕਿਉਂਕਿ 2D ਦੇ ਉੱਪਰ ਬਣਾਇਆ ਗਿਆ, ਪਲੇਨ ਦੇ ਉੱਪਰ ਬਣਾਇਆ ਗਿਆ, ਤਾਂ ਸਪੀਅਰ ਨਹੀਂ ਦਿਖ ਰਿਹਾ ਇਹ। ਤਾਂ ਮੰਨ ਲਓ ਵੀ ਇਹ ਸਪੀਅਰ ਹੈ ਇੱਕ ਕ੍ਰਿਕਟ ਬਾਲ ਦੀ ਤਰ੍ਹਾਂ। ਦੇਖੋ ਇਸ ਦਾ ਕੋਈ ਨਾ ਕੋਈ ਸੈਂਟਰ ਤਾਂ ਹੋਣਾ ਹੀ ਆ। ਜਿਸ ਨੂੰ ਮੈਂ ਇੱਥੋਂ ਤੱਕ ਕੱਟ ਕਰਦਾ ਤਾਂ ਆਹ ਵਾਲਾ ਮਿਰਰ ਬਣ ਗਿਆ ਕਿੰਨਾ, ਇਹ ਸਫੈਰੀਕਲ ਮਿਰਰ ਹੋ ਗਿਆ, ਠੀਕ ਹੈ ਨਾ। ਤਾਂ ਹੁਣ ਇਸ ਦੇ ਵਿੱਚ ਵੀ ਤਾਂ ਇੱਥੇ ਜਿਹੜਾ ਇਹਦਾ ਮਿਰਰ ਹੋਊਗਾ ਉਹਦਾ ਕੋਈ ਨਾ ਕੋਈ ਸੈਂਟਰ ਹੋਊਗਾ ਸੀ। ਹੁਣ ਕੀ ਹੈ, ਇਸ ਦੀ ਰਿਫਲੈਕਟਿੰਗ ਸਰਫੇਸ ਕਿਸ ਵੱਲ ਆ? ਟੂਵਰਡਸ ਦਾ ਸੈਂਟਰ ਆਫ ਦਾ ਸਫੀਅਰ। ਉਸ ਸਫੀਅਰ ਦੇ ਸੈਂਟਰ ਵੱਲ ਆ ਜਿਸ ਸਫੀਅਰ 'ਚ ਇਸ ਨੂੰ ਕੱਟਿਆ ਗਿਆ ਹੈਗਾ। ਟੂਵਰਡਸ ਦਾ ਸੈਂਟਰ ਆਫ ਦਾ ਸਫੀਅਰ ਆਫ ਵਿੱਚ ਮਿਰਰ ਇਜ਼ ਅ ਪਾਰਟ, ਜਿਸ ਦਾ ਮਿਰਰ ਇੱਕ ਪਾਰਟ ਆ, ਇੱਕ ਹਿੱਸਾ ਗਾ। ਇਸ ਨੂੰ ਬੋਲਿਆ ਜਾਂਦਾ ਕਨਕੇਵ। ਐਂਡ ਕਨਵੈਕਸ ਦੂਸਰੀ ਸਾਈਡ ਵਾਲਾ, ਜਿਸ ਦੀ ਰਿਫਲੈਕਟਿੰਗ ਸਰਫੇਸ ਬਾਹਰ ਵੱਲ ਨੂੰ ਹੋਊਗੀ। ਹੁਣ ਇਸ ਦੀ ਬਾਹਰ ਵਾਲੀ ਸਰਫੇਸ ਤੋਂ ਰਿਫਲੈਕਸ਼ਨ ਹੋਣੀ ਆ। ਬਾਹਰ ਵੱਲ ਨੂੰ ਨਿਕਲੇ ਹੋਏ ਮਿਰਰ ਹੁੰਦੇ ਨੇ ਜਿਹੜੇ ਸਾਰੇ ਕਨਵੈਕਸ ਹੁੰਦੇ ਨੇ। ਤੇ ਮੇ ਵੀ ਤੁਸੀਂ ਦੇਖੇ ਵੀ ਹੋਣਗੇ ਕਨਵੈਕਸ ਮਿਰਰ ਸੜਕਾਂ ਦੇ ਉੱਪਰ ਲੱਗੇ ਹੁੰਦੇ ਨੇ, ਵੱਡੇ ਵੱਡੇ ਮਿਰਰ, ਹੈ ਨਾ। ਜਿੱਥੇ ਵੀ ਕੋਈ ਮੋੜ ਵਗੈਰਾ ਆਉਂਦਾ ਗਾ, ਉਸ ਸੜਕ ਦੇ ਉੱਪਰ ਸਰਕਾਰ ਦੁਆਰਾ, ਟ੍ਰੈਫਿਕ ਵਾਲੇ ਦੁਆਰਾ ਜੋ ਮਿਰਰ ਲਗਾਏ ਗਏ ਨੇ, ਹੈ ਨਾ, ਟ੍ਰੈਫਿਕ ਨੂੰ ਦੇਖਣ ਦੇ ਲਈ, ਹੈ ਨਾ, ਉਹ ਥੋੜ੍ਹੇ ਜਿਹੇ ਬਾਹਰ ਨੂੰ ਨਿਕਲੇ ਹੁੰਦੇ ਨੇ। ਉਹ ਜਿੰਨੇ ਵੀ ਬਾਹਰ ਨੂੰ ਨਿਕਲੇ ਹੋਏ ਮਿਰਰ ਹੁੰਦੇ ਨੇ ਉਹ ਸਾਰੇ ਕਿਹੜੇ ਹੁੰਦੇ ਨੇ? ਕਨਵੈਕਸ ਹੁੰਦੇ ਨੇ। ਤੇ ਕਨਕੇਵ ਸਾਰੇ ਇਨਸਾਈਡ ਨੂੰ ਹੁੰਦੇ ਨੇ, ਥੋੜ੍ਹਾ ਜਿਹਾ ਅੰਦਰ ਨੂੰ ਬੈਂਡ ਹੋਏ ਹੁੰਦੇ ਨੇ। ਤਾਂ ਇਸ ਹੁਣ ਆਪਣਾ ਜਿਹੜਾ ਲਾਸਟ ਇਸ ਲੈਕਚਰ ਦਾ ਜਿਹੜਾ ਲਾਸਟ ਕੰਮ ਰਹਿ ਗਿਆ, ਲਾਸਟ ਟੌਪਿਕ ਆ ਜੋ ਆਪਣਾ, ਉਹ ਇਸ ਦੇ ਰਿਲੇਟਡ ਕੁਛ ਇੰਪੋਰਟੈਂਟ ਟਰਮਸ ਨੇ, ਤੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਟਰਮਸ ਨੇ। ਆਪਾਂ ਇਹਨਾਂ ਨੂੰ ਸਿੱਖਦੇ ਹਾਂ। ਤਾਂ ਸਮ ਇੰਪੋਰਟੈਂਟ ਟਰਮ ਰਿਲੇਟਡ ਟੂ ਦਾ ਸਫੈਰੀਕਲ ਮਿਰਰਸ। ਸਫੈਰੀਕਲ ਮਿਰਰ ਦੇ ਰਿਲੇਟਡ ਕੁਛ ਇੰਪੋਰਟੈਂਟ ਟਰਮ ਦੀ ਮੈਂ ਗੱਲ ਕਰਨ ਜਾ ਰਿਹਾ। ਤਾਂ ਫਸਟ ਟਰਮ ਇਜ਼ ਦਾ ਸੈਂਟਰ ਆਫ ਕਰਵੇਚਰ। ਬੜਾ ਸੌਖਾ ਗਾ, ਰੱਟਾ ਨਹੀਂ ਮਾਰਨਾ, ਸਮਝ ਕੇ ਕਰਾਂਗੇ ਇਸ ਨੂੰ। ਸੈਂਟਰ ਆਫ ਕਰਵੇਚਰ ਕੀ ਹੁੰਦਾ? ਸੈਂਟਰ ਆਫ ਕਰਵੇਚਰ ਨੂੰ ਸੀ ਨਾਲ ਨੋਟ ਕੀਤਾ ਜਾਂਦਾ ਹੈ, ਦੈਟ ਇਜ਼ ਸੀ। ਦੇਖੋ ਸੈਂਟਰ ਆਫ ਕਰਵੇਚਰ ਉਸ ਸਪੀਅਰ ਦਾ ਸੈਂਟਰ ਹੁੰਦਾ ਗਾ ਜਿਸ ਦੇ ਵਿੱਚੋਂ ਮਿਰਰ ਨੂੰ ਕੱਟਿਆ ਜਾਂਦਾ ਗਾ। ਮੈਂ ਦੁਬਾਰਾ ਬੋਲਦਾ, ਸੈਂਟਰ ਆਫ ਕਰਵੇਚਰ ਉਸ ਸਪੀਅਰ ਦਾ ਸੈਂਟਰ ਹੁੰਦਾ ਗਾ, ਇਸ ਸਪੀਅਰ ਦਾ ਸੈਂਟਰ ਆ ਜਿਸ ਤੋਂ ਕੱਟ ਕੇ ਮਿਰਰ ਬਣਾਇਆ ਗਿਆ ਹੈਗਾ। ਬਸ, ਇਟ ਇਜ਼ ਦਾ ਸੈਂਟਰ ਆਫ ਦੈਟ ਸਪੀਅਰ ਆਫ ਵਿਚ ਮਿਰਰ ਇਜ਼ ਅ ਪਾਰਟ, ਜਿਸ ਦਾ ਮਿਰਰ ਇੱਕ ਹਿੱਸਾ ਗਾ, ਇੱਕ ਪਾਰਟ ਆ ਜਿਸ ਤੋਂ ਬਣਾਇਆ ਗਿਆ ਗਾ, ਠੀਕ ਹੈ ਨਾ। ਐਂਡ ਉਸ ਨੂੰ ਆਪਾਂ ਲਿਖਦੇ ਹਾਂ ਇਟ ਇਜ਼ ਨੋਟਡ ਬਾਏ ਸੀ, ਐਂਡ ਦੈਟ ਇਜ਼ ਕਾਲਡ ਸੈਂਟਰ ਆਫ ਕਰਵੇਚਰ, ਆਰ ਐਜ਼ ਦਾ ਸੈਂਟਰ ਆਫ ਕਰਵੇਚਰ। ਆ ਕਨਵੈਕਸ ਮਿਰਰ ਆ, ਇਹਦੀ ਰਿਫਲੈਕਟਿੰਗ ਸਰਫੇਸ ਬਾਹਰ ਵੱਲ ਨੂੰ ਆ ਤੇ ਰਫ ਸਰਫੇਸ ਇਨਸਾਈਡ ਨੂੰ ਆ। ਐਂਡ ਜੋ ਇਸ ਦਾ ਸੀ ਹੈ ਨਾ, ਦੈਟ ਇਜ਼ ਕਾਲਡ ਸੈਂਟਰ ਆਫ ਕਰਵੇਚਰ। ਇਸ ਨੂੰ ਸੈਂਟਰ ਆਫ ਕਰਵੇਚਰ ਬੋਲਿਆ ਜਾਂਦਾ ਗਾ। ਸੈਕੰਡ ਆਪਣੇ ਕੋਲੇ ਪੋਲ। ਹੁਣ ਪੋਲ ਕੀ ਆ? ਪੋਲ ਦੇਖੋ, ਹੁਣ ਜੋ ਆ ਮੈਂ ਡਾਟਡ ਇਸ ਦੇ ਵਿੱਚ ਰੀਜ਼ਨ ਦਿਖਾਇਆ ਹੋਇਆ, ਡਾਟਡ ਲਾਈਨਸ ਨਾ, ਇਹ ਡਾਟਡ ਲਾਈਨ ਇਹ ਵੈਸੇ ਦਿਖਾਈਆਂ ਹੋਈਆਂ ਨੇ ਅੰਡਰਸਟੈਂਡਿੰਗ ਵਾਸਤੇ। ਅਸਲ ਵਿੱਚ ਪੋਰਸ਼ਨ ਤਾਂ ਸਿਰਫ ਇੰਨਾ ਕੀ ਹੈ, ਮਿਰਰ ਤਾਂ ਇੰਨਾ ਕੀ ਆ। ਇਹਦਾ ਜਸਟ ਤੁਹਾਨੂੰ ਇੰਡੀਕੇਟ ਕੀਤਾ ਗਿਆ ਵੀ ਬਈ ਇਹ ਸਪੀਅਰ ਦੇ ਵਿੱਚੋਂ ਕੱਟਿਆ ਹੋਇਆ ਹੈਗਾ। ਹੁਣ ਜੋ ਆਹ ਵਾਲਾ ਮਿਰਰ ਆ, ਇੰਨਾ ਮਿਰਰ ਹੈ ਨਾ,
इस मिरर का मिड पॉइंट फाइंड आउट करो। देखो इन्नी का करब का जे मैं इन्नी का पोर्शन का मिड पॉइंट फाइंड आउट करा कितने जाऊगा, इतने जाऊगा कि ना। एंड दिस मिड पॉइंट ऑफ द मिरर, नॉट स्पीयर, स्पीयर नहीं बोलांगे क्योंकि स्पीयर की तो गल ही नहीं कर रहा मैं, ਹੁਣ ਆਪਾਂ ਗੱਲ ਕਰ ਰਹੇ ਹਾਂ ਸਿਰਫ ਮਿਰਰ ਦੀ। ਦ ਮਿਡ ਪੁਆਇੰਟ ਆਫ ਦਾ ਮਿਰਰ ਇਜ਼ ਕਾਲਡ ਇਟਸ ਪੋਲ, ਉਸਨੂੰ ਸਿੱਧਾ ਪੋਲ ਬੋਲਿਆ ਜਾਂਦਾ ਗਾ। ਐਂਡ ਪੋਲ ਨੂੰ ਜਦੋਂ ਵੀ ਡਿਨੋਟ ਕਰਨਾਗਾ ਆਪਾਂ ਤਾਂ ਪੋਲ ਨੂੰ ਨੋਟ ਕਰਿਆ ਕਰਾਂਗੇ ਪੀ ਦੇ ਨਾਲ। ਦ ਮਿਡ ਪੁਆਇੰਟ ਆਫ ਅ ਸਫੈਰੀਕਲ ਮਿਰਰ ਇਜ਼ ਕਾਲਡ ਦਾ ਪੋਲ ਐਂਡ ਇਟ ਇਜ਼ ਨੋਟਡ ਬਾਏ ਵਰਡ ਪੀ, ਇਸ ਨੂੰ ਪੀ ਨਾਲ ਡਿਨੋਟ ਕਰਿਆ ਕਰਾਂਗੇ। ਐਂਡ ਰੇਡੀਅਸ ਆਫ ਕਰਵੇਚਰ, ਇਹ ਬੜਾ ਸਿੰਪਲ ਆ। ਰੇਡੀਅਸ ਆਫ ਕਰਵੇਚਰ ਕੀ ਆ, ਦੇਖੋ ਸੇਮ ਆਪਾਂ ਇਸ 'ਤੇ ਦੁਬਾਰਾ ਵਾਪਸ ਆਉਂਦੇ ਹਾਂ। ਜੇ ਆ ਮੇਰੇ ਕੋਲ ਇੱਕ ਸਪੀਅਰ ਆ, ਇਹ ਸਪੀਅਰ ਦਾ ਸੈਂਟਰ ਆ, ਆ ਸਪੀਅਰ ਦੇ ਉੱਪਰ ਮੈਂ ਕਿਤੇ ਵੀ ਪੁਆਇੰਟ ਲੈਤਾ ਉसी ਸਰਫੇਸ ਦੇ ਉੱਪਰ, ਜੇ ਮੈਂ ਇਸ ਚੀਜ਼ ਨੂੰ ਮਿਲਾ ਦਾਂ ਤਾਂ ਕੀ ਬਣਨਾ, ਇਸ ਦਾ ਰੇਡੀਅਸ ਬਣਨਾ ਕਿ ਨਾ। ਐਂਡ ਇਸੇ ਰੇਡੀਅਸ ਨੂੰ ਕਿਸ ਦਾ ਨਾਮ ਦਿੱਤਾ ਗਿਆ, ਰੇਡੀਅਸ ਆਫ ਕਰਵੇਚਰ ਦਾ ਨਾਮ ਦਿੱਤਾ ਗਿਆ ਗਾ। ਤਾਂ ਆਪਾਂ ਇਹ ਵੀ ਲਿਖ ਸਕਦੇ ਹਾਂ, ਦ ਰੇਡੀਅਸ ਆਫ ਕਰਵੇਚਰ ਇਜ਼ ਦ ਰੇਡੀਅਸ ਆਫ ਦੈਟ ਸਪੀਅਰ ਵਿਚ ਇਜ਼ ਦਾ ਮਿਰਰ ਇਜ਼ ਅ ਪਾਰਟ, ਹੈ ਨਾ। ਉਸ ਸਪੀਅਰ ਦਾ ਰੇਡੀਅਸ ਹੁੰਦਾ ਗਾ ਜਿਸ ਤੋਂ ਕੱਟ ਕੇ ਮਿਰਰ ਨੂੰ ਬਣਾਇਆ ਜਾਂਦਾ ਗਾ। ਜਾਂ ਸਿੰਪਲ ਲਿਖ ਦਿਓ, ਦ ਡਿਸਟੈਂਸ ਬਿਟਵੀਨ ਪੀ ਐਂਡ ਸੀ, ਪੋਲ ਐਂਡ ਸੈਂਟਰ ਆਫ ਕਰਵੇਚਰ ਦੇ ਵਿਚਕਾਰ ਜਿਹੜਾ ਡਿਸਟੈਂਸ ਹੁੰਦਾ ਦੈਟ ਇਜ਼ ਕਾਲਡ ਰੇਡੀਅਸ ਆਫ ਕਰਵੇਚਰ। ਦੇਖੋ ਦੋ ਡੈਫੀਨੇਸ਼ਨ ਇੱਥੇ ਮੇਰੀਆਂ ਲਿਖੀਆਂ ਨੇ। ਦ ਰੇਡੀਅਸ ਆਫ ਦਾ ਸਪੀਅਰ ਆਫ ਵਿੱਚ ਦਾ ਮਿਰਰ ਇਜ਼ ਅ ਪਾਰਟ, ਉਸ ਸਫੀਅਰ ਦਾ ਰੇਡੀਅਸ, ਉਸ ਵਾਲੇ ਸਫੀਅਰ ਦਾ ਰੇਡੀਅਸ ਜਿਸ ਤੋਂ ਕੱਟ ਕੇ ਮਿਰਰ ਨੂੰ ਬਣਾਇਆ ਗਿਆ ਹੈਗਾ, ਜੋ ਉਸ ਦਾ ਰੇਡੀਅਸ ਹੋਊਗਾ ਦੈਟ ਇਜ਼ ਦਾ ਸੈਂਟਰ, ਆਪਾਂ ਬੋਲਾਂਗੇ ਰੇਡੀਅਸ ਆਫ ਕਰਵੇਚਰ ਐਂਡ ਇਟ ਇਜ਼ ਨੋਟਡ ਬਾਈ ਆਰ। ਜਾਂ ਸਿੰਪਲ ਲਿਖ ਸਕਦੇ ਤਾਂ ਡਿਸਟੈਂਸ ਬਿਟਵੀਨ ਦਾ ਸੈਂਟਰ ਆਫ ਕਰਵੇਚਰ ਐਂਡ ਦ ਪੋਲ ਇਜ਼ ਕਾਲਡ ਰੇਡੀਅਸ ਆਫ ਕਰਵੇਚਰ। ਐਂਡ ਜੇ ਦੇਖਿਆ ਜਾਵੇ ਆ ਬਣ ਗਿਆ ਆਪਣੇ ਕੋਲ ਕਿਹੜੀ ਲਾਈਨ ਬਣ ਗਈ, ਇਹ ਲਾਈਨ ਬਣ ਕੇ ਆਪਣੇ ਕੋਲ ਪੀ ਸੀ ਲਾਈਨ ਕਿਸ ਦੇ ਇਕੁਅਲ ਆਊਗੀ, ਆਰ ਦੇ ਇਕੁਅਲ ਆਊਗੀ। ਪੀ ਸੀ ਇਜ਼ ਇਕੁਅਲ ਟੂ ਆਰ, ਇਸ ਨੂੰ ਬੋਲਿਆ ਜਾਂਦਾ ਹੈਗਾ ਭਾਈ ਰੇਡੀਅਸ ਆਫ ਕਰਵੇਚਰ। ਆਈ ਥਿੰਕ ਸਮਝ ਗਏ ਹੋਗੇ ਇਸ ਬਾਰੇ, ਰੇਡੀਅਸ ਆਫ ਕਰਵੇਚਰ ਬਾਰੇ। ਐਂਡ ਨੈਕਸਟ ਆ ਗਿਆ ਪ੍ਰਿੰਸੀਪਲ ਐਕਸਿਸ। ਪ੍ਰਿੰਸੀਪਲ ਐਕਸਿਸ ਕਿਹੜੀ ਹੁੰਦੀ ਆ, ਆਹ ਵਾਲੀ ਲਾਈਨ ਜੋ ਸੈਂਟਰ ਆਫ ਕਰਵੇਚਰ ਪੋਲ ਦੇ ਵਿੱਚ ਦੀ ਪਾਸ ਕਰ ਰਹੀ ਆ, ਲੰਬੀ ਵਾਲੀ ਲਾਈਨ ਦਿਖ ਰਹੀ ਆ ਨਾ, this line is called principal axis. A line which passing through center of curvature and pole is called principal axis. ਉਸਨੂੰ ਉਸਦਾ principal axis ਕਿਹਾ ਜਾਂਦਾ। x c x dash, ਉਹ ਨਹੀਂ ਬੋਲਾਂਗੇ x c x dash ਬਿਕੋਜ਼ ਇੱਥੇ c ਸੀਗਾ not o, x c x dash, x c x dash is called principal axis. and ਇਸ ਤੋਂ ਨੈਕਸਟ ਆ ਅਪਰਚਰ। ਅਪਰਚਰ ਕੀ ਹੁੰਦਾ, ਦੇਖੋ ਇਸ ਨੂੰ ਥੋੜਾ ਸਮਝਦੇ ਹਾਂ। ਦੇਖੋ ਦੋ ਤਰ੍ਹਾਂ ਦੇ ਲੀਨੀਅਰ ਅਪਰਚਰ ਦੀ ਆਪਾਂ ਜਿਹੜੀ ਇੱਥੇ ਗੱਲ ਕਰਾਂਗੇ, ਇੱਥੋਂ ਬੋਲਦੇ ਹਾਂ। ਦ ਲੀਨੀਅਰ ਅਪਰਚਰ ਇਜ਼ mm ਡੈਸ਼ ਦ ਇਫੈਕਟਿਵ ਡਾਇਆਮੀਟਰ ਆਫ ਅ ਸਫੈਰੀਕਲ ਮਿਰਰ। ਕੋਈ ਵੀ ਸਫੈਰੀਕਲ ਮਿਰਰ ਮੈਂ ਲੈਤਾ, ਦੇਖੋ ਆ ਰਿਹਾ ਮੇਰੇ ਕੋਲ ਸਫੈਰੀਕਲ ਮਿਰਰ, ਇੱਦਾਂ ਦਾ ਮਿਰਰ ਆ, ਠੀਕ ਆ ਨਾ। ਇਸ ਮਿਰਰ ਦਾ ਜੋ ਆਹ ਵਾਲਾ ਡਾਇਆਮੀਟਰ ਆ ਬਈ, ਇਸ ਦਾ ਆਹ ਡਾਇਆਮੀਟਰ ਕਿੰਨਾ ਗਾ, ਦਿਸ ਡਾਇਆਮੀਟਰ ਇਜ਼ ਕਾਲਡ ਇਟਸ ਅਪਰਚਰ, ਇਸ ਨੂੰ ਇਸ ਦਾ ਅਪਰਚਰ ਬੋਲਿਆ ਜਾਂਦਾ ਗਾ। ਤਾਂ ਦੇਖਦੇ ਹਾਂ ਅਪਰਚਰ ਨੂੰ ਆਪਾਂ ਕਿੱਦਾਂ ਦਿਖਾ ਸਕਦੇ ਹਾਂ। ਤਾਂ ਦਿਸ ਇਫੈਕਟਿਵ ਡਾਇਆਮੀਟਰ ਆਫ ਦਾ ਮਿਰਰ ਇਜ਼ ਕਾਲਡ ਇਟਸ ਅਪਰਚਰ। ਵੈਸੇ ਤੁਹਾਨੂੰ ਇੱਦਾਂ ਵੀ ਦਿਖਾ ਸਕਦਾ ਗਾ, ਜੋ ਮੇਰੇ ਹੱਥ ਦੇ ਵਿੱਚ ਫੜਿਆ ਹੋਇਆ ਨਾ ਇਹ ਵਾਲਾ ਮਿਰਰ, ਇਹ ਨਾ ਕਨਵੈਕਸ ਜੋ ਮਿਰਰ ਆ, ਦੇਖ ਸਕਦੇ ਆਪਾਂ ਇਸ ਨੂੰ, ਇਹ ਥੋੜ੍ਹਾ ਜਿਹਾ ਬਾਹਰ ਵੱਲ ਨੂੰ ਨਿਕਲਿਆ ਹੋਇਆ ਗਾ, ਤੁਹਾਨੂੰ ਨਹੀਂ ਸ਼ਾਇਦ ਦਿਖਣਾ ਇਹ, ਬਟ ਥੋੜ੍ਹਾ ਜਿਹਾ ਬਾਹਰ ਵੱਲ ਨੂੰ ਨਿਕਲਿਆ ਹੋਇਆ ਗਾ, ਇਹ ਕਨਵੈਕਸ ਮਿਰਰ ਆ। ਤਾਂ ਇਸ ਦੀ ਬੈਕ ਸਾਈਡ ਵਾਲੀ ਦੇਖੋ ਸਿਲਵਰਡ ਕਲਰ ਆ, ਇਸ ਦੇ ਉੱਪਰ ਕਲਰ ਕੀਤਾ ਹੋਇਆ ਹੈਗਾ, ਇਹ ਇਸ ਦੀ ਰਫ ਸਾਈਡ ਆ ਗਈ, ਇਹ ਰਫ ਆ, ਅਤੇ ਆਹ ਵਾਲੀ ਇਸ ਦੀ ਜਿਹੜੀ ਪਲੇਨ ਸਾਈਡ ਆ। ਹੁਣ ਇਸ ਦੇ ਵਿੱਚ ਜੇ ਮੈਂ ਕਹਾਂ ਵੀ ਬਈ ਅਪਰਚਰ ਕੀ ਆ, ਤਾਂ ਦਿਖਾ ਸਕਦਾ ਮੈਂ ਇਸ ਦਾ ਆਹ ਵਾਲਾ ਇਫੈਕਟਿਵ ਡਾਇਮੀਟਰ, ਇੱਥੋਂ ਲੈ ਕੇ ਇਹ ਆਹ ਵਾਲਾ ਡਿਸਟੈਂਸ, ਦਿਸ ਡਿਸਟੈਂਸ ਇਜ਼ ਕਾਲਡ ਇਟਸ ਅਪਰਚਰ। ਵੀ ਇਹ ਕਿੰਨਾ ਵਾਲਾ, ਤਾਂ ਇਹ ਮਿਰਰ ਦੇਖਣ ਦੇ ਵਿੱਚ ਇੱਦਾਂ ਦੇ ਨਹੀਂ ਹੁੰਦੇ, ਤੁਸੀਂ ਕਹੋ ਵੀ ਮਿਰਰ ਇੱਦਾਂ ਦੇ ਨੇ, ਨੋ, ਠੀਕ ਹੈ ਨਾ। ਇਹ ਮਿਰਰ ਦੇਖਣ ਦੇ ਵਿੱਚ ਸਰਕਲ ਟਾਈਪ ਹੁੰਦੇ ਨੇ, ਬਟ ਥੋੜ੍ਹੇ ਜਿਹੇ ਬਾਹਰ ਵੱਲ ਨਿਕਲਿਆ ਹੋਇਆ ਮਿਰਰ ਹੈ, ਥੋੜ੍ਹਾ ਜਿਹਾ ਮੈਨੂੰ ਦਿਖ ਰਿਹਾ ਹੈਗਾ, ਆਈ ਥਿੰਕ ਵੀਡੀਓ ਦੇ ਵਿੱਚ ਤੁਹਾਨੂੰ ਨਹੀਂ ਦਿਖ ਰਿਹਾ ਹੋਣਾ, ਇਹ ਥੋੜ੍ਹਾ ਜਿਹਾ ਬਾਹਰ ਵੱਲ ਨਿਕਲਿਆ ਹੋਇਆ ਹੈਗਾ। ਜੇ ਬਾਹਰ ਵੱਲ ਨਿਕਲਿਆ ਹੋਇਆ ਤਾਂ ਇਹ ਕਨਵੈਕਸ ਆ, ਅਤੇ ਇਹ ਜੇ ਇਨਵਰਡ ਨੂੰ ਹੁੰਦਾ ਤਾਂ ਇਸ ਨੇ ਕਨਕੇਵ ਹੋਣਾ ਸੀਗਾ। ਤਾਂ ਇਹ ਕੁਛ ਇਸ ਦੀਆਂ ਇੰਪੋਰਟੈਂਟ ਟਰਮ ਸੀਗੀਆਂ। ਐਂਡ ਲਾਸਟ ਜਿਹੜੀ ਆਪਣੇ ਕੋਲ ਦੋ ਟਰਮ ਰਹਿ ਗਈਆਂ ਇਸ ਲੈਕਚਰ ਦੀਆਂ। ਦਾ ਫਸਟ ਇਜ਼ ਦਾ ਪ੍ਰਿੰਸੀਪਲ ਫੋਕਸ, ਐਂਡ ਇਸ ਨੂੰ ਸਮਝਣਾ ਬਹੁਤ ਹੀ ਜ਼ਰੂਰੀ ਆ। ਪ੍ਰਿੰਸੀਪਲ ਫੋਕਸ ਕੀ ਹੁੰਦਾ ਗਾ, ਦੇਖੋ ਪ੍ਰਿੰਸੀਪਲ ਫੋਕਸ ਇਟ ਇਜ਼ ਦਾ ਪੁਆਇੰਟ ਔਨ ਦਾ ਪ੍ਰਿੰਸੀਪਲ ਐਕਸਿਸ। ਪ੍ਰਿੰਸੀਪਲ ਐਕਸਿਸ ਦੇ ਉੱਪਰ ਇਹ ਪੁਆਇੰਟ ਹੁੰਦਾ ਗਾ, ਬਟ ਜ਼ਰੂਰੀ ਨਹੀਂ ਹੈ ਪ੍ਰਿੰਸੀਪਲ ਐਕਸਿਸ ਦੇ ਉੱਪਰ ਹੀ ਹੋਵੇ, ਬਟ ਜਿੰਨੇ ਵੀ ਆਪਾਂ ਕੇਸ ਕਰਨੇ ਨੇ ਨਾ, ਤਾਂ ਆਪਾਂ ਸਿੰਪਲ ਕੇਸ ਜਿਹੜੇ ਡਿਸਕਸ ਕਰਾਂਗੇ ਉਹਨਾਂ ਦੇ ਵਿੱਚ ਮੋਸਟਲੀ ਜਿਹੜਾ ਫੋਕਸ ਆ ਉਹ ਪ੍ਰਿੰਸੀਪਲ ਐਕਸਿਸ 'ਤੇ ਹੀ ਆਊਗਾ। ਇਟ ਇਜ਼ ਦਾ ਪੁਆਇੰਟ ਔਨ ਦਾ ਪ੍ਰਿੰਸੀਪਲ ਐਕਸਿਸ, ਪ੍ਰਿੰਸੀਪਲ ਐਕਸਿਸ 'ਤੇ ਪੁਆਇੰਟ ਹੁੰਦਾ ਵੇਅਰ ਆਲ ਦਾ ਰੇਜ਼
of light coming parallel to the principal axis after reflection from the mirror converge or appear to converge at that point it is noted by F। इसनूं मैं थोड़ा एक्सप्लेन कर दांगा। तो फोकस की आ मान लो मेरे को आया ना कनकेव मिरर आ, कनकेव क्यों आ बिकॉज इसकी इनसाइड जो रिफ्लैक्टिंग सरफेस इनवर्ड आ तो जी आ इसकी रफ सरफेस आ ये इसके आउटवर्ड आ। इसनूं आपां इदां शेड कर दिंदे ताकि आपां नूं पता लग जाए भी इसकी जी रफ सरफेस आ वो आउटवर्ड आ। हुण की है ना इस तो दिस इज द प्रिंसीपल एक्सिस, इसकी प्रिंसीपल एक्सिस आ एक्स डैश एक्सिस मैं लिखूँगा। तो हुण रे ऑफ लाइट आ रही ने है ना पैरलल टू द प्रिंसीपल एक्सिस दे पैरलल रे ऑफ लाइट आ रही ने एंड आफ्टर रिफ्लैक्शन जो रिफ्लैक्शन हुई तो की देखिया इसने रिफ्लैक्ट किया इधर नूं, इसने इसनूं इस साइड, इसने इस साइड, इसने इस साइड, तो सारियां रेज एक कॉमन पॉइंट के उपर आके मीट कर गईयां एंड दिस पॉइंट जिथे सारियां रेज मीट करदियां ने ना इसनूं बोलिया जांदा गा प्रिंसीपल फोकस। ये आ पॉइंट आ प्रिंसीपल फोकस। अच्छा ये पॉइंट प्रिंसीपल एक्सिस के उपर ही लाई कर रहा है, सिर्फ उन्ना टाइम ही ये प्रिंसीपल एक्सिस के उपर लाई करूगा जिन्ना टाइम जो आ रेज आ रही ने पैरलल टू प्रिंसीपल एक्सिस होणगियां। आ देखो प्रिंसीपल एक्सिस के पैरलल है कि ना सारियां रेज, जे ये रेज प्रिंसीपल एक्सिस के पैरलल ना होण इदां आ रही होण इदां तो आ जिहड़ा पॉइंट आ वो प्रिंसीपल एक्सिस से लाई नहीं करूगा, वो अपर या नीचे लाई करूगा, शिफ्ट कर जूगा। चलो वो केस अपन नहीं डिस्कस करना, आप तो सिर्फ यही केस सिंपल केस का डिस्कस करेंगे। रे ऑफ लाइट आ रही पैरलल टू द प्रिंसीपल एक्सिस एंड वो मीट कर रही ने एक सिंगल पॉइंट के उपर, दैट पॉइंट इज कॉल्ड फोकस एंड ये रियल फोकस आ। रियल फोकस का की मतलब आ इत्थे रे ऑफ लाइट एक्चुअली मीट कर रही ने, आ रही सी रे ऑफ लाइट आ करके मीट आ रही सी इत्थे के मीट की ये एक्चुअली मीट कर रही ने एंड जो एक्चुअली मीट कर रही तो ऑब्वियस ये रियल फोकस है, रियल पॉइंट आ। एंड दूसरी साइड मैं तुहानूं कन्वैक्स मिरर का दिखा सकदा हाँ। हुण कन्वैक्स दे विच की है ना जिहड़ा कन्वैक्स का फोकस है ना रियल नहीं हुंदा, लाइक उत्थे जिहड़ियां रे ऑफ लाइट ने वो एक्चुअली मीट नहीं करदियां, दे अपीयर टू मीट। किद्दां आ रही सी रे ऑफ लाइट। अच्छा एक गल होर दसनी है इस दे विच दो ये ना इत्थे वर्ड यूज़ करिया करांगे कन्वर्जिंग मिरर ते डाइवर्जिंग मिरर। कन्वर्जिंग मिरर ते डाइवर्जिंग मिरर। कन्वर्जिंग मिरर किहड़े हुंदे ने जिहड़े रे ऑफ लाइट नूं इकट्ठा कर देण, कन्वर्ज करना इकट्ठा करना। एंड डाइवर्जिंग किहड़े हुंदे ने जिहड़े रे ऑफ लाइट नूं खिलार देण, वखरा वखरा कर देण, वो हुंदे ने डाइवर्जिंग मिरर। तो देखो ये रे ऑफ लाइट नूं इकट्ठा कर रहा कि ना, आ रही सी रे ऑफ लाइट इसने इनूं इकट्ठा करता, देखो एक पॉइंट ते इकट्ठियां करतियां तो दिस इज आ कन्वर्जिंग। दा मतलब कनकेव मिरर की है अपने कोले कन्वर्जिंग मिरर आ। एंड कन्वैक्स फिर अपने को की हुआ कन्वैक्स आ डाइवर्जिंग मिरर। डाइवर्जिंग क्यों बिकॉज ये रे ऑफ लाइट नूं खिलार दिंदा गा, दूर दूर कर दिंदा। देखो आ रही सी रे ऑफ लाइट इसने इसनूं इस साइड खिलारता, आ रही सी इसने इसनूं इस साइड भेजता, इधर इसनूं इस साइड, इधरों इसनूं इस साइड, तो सारियां रे ऑफ लाइट नूं डिफरेंट डिफरेंट डायरैक्शन दे विच खिलार रहा गा, दूर दूर कर रहा गा, तां करके डाइवर्जिंग आ। हुण देखो ये रे ऑफ लाइट कदे आपस में मीट कर ही नहीं सकदियां बिकॉज दूर दूर होंदियां जा रही ने, दूर दूर होंदियां जा रही ने, तो कदे मीट ही नहीं कर सकदियां। बट दे अपीयर टू मीट, वो आपां नूं मीट होंदियां दिखाई देणगियां कित्थे बिहाइंड द मिरर। जो मैं उन्होंने पिछे बैक डॉटड मिलाया तो एक पॉइंट ते इकट्ठियां हो रही सीगियां एंड दैट पॉइंट इज कॉल्ड प्रिंसीपल फोकस। बट इत्थे रे ऑफ लाइट एक्चुअली मीट नहीं कीतियां, इत्थे रे ऑफ लाइट अपीयर टू मीट ने, तो इसनूं आपां बोलांगे फोकस। एंड ये अपने को कन्वैक्स मिरर का जिहड़ा अपने को फोकस आ गया एंड इसनूं भी एफ नाल ही नोट करांगे। एंड नैक्सट ये पॉजिटिव नैगेटिव का कंसैप्ट आउंदा गा, वो नैक्सट लैक्चर के विच सैकेंड लैक्चर के विच मैं साइन कन्वेंशन की गल करूँगा। साइन कन्वेंशन पढ़नियां ने बहुत ही इंपॉर्टेंट ने साइन कन्वेंशन, क्योंकि ये ऑप्टिक्स की आपां जिहड़ी गल कर रहे हैं, ऑप्टिक्स आपां फिजिक्स की ब्रांच दे विच ऑप्टिक्स बारे पढ़ रहे हैं, ठीक है ना। तो उस दे विच साइन कन्वेंशन बहुत जरूरी ने, क्योंकि नैक्सट लैक्चर के मैं साइन कन्वेंशन भी करवाउणियां ने, तो उस दे विच एक मैं मिरर फॉर्मूला भी करवाउणागा, तो इमेज फॉर्मेशन बाय दीज स्पैरिकल मिरर आप जो पढ़ांगे तो अपना जो रिफ्लैक्शन का टॉपिक है वो ओवर हो जाना। तो ऑलमोस्ट जिन्ना भी हो सकता सारा ये अपने को कवर हो जाऊगा। इस जिन्ने भी जो भी बोर्ड एग्जाम के जो भी क्वेश्चन बनते हैं इस टॉपिक के कवर हो जाएंगे। एंड लास्ट रह गया इस अपने को दैट इज द फोकल लेंथ। फोकल लेंथ वैसे तो नेम टू क्लीयर है, फोकल लेंथ जो फोकस बनेगा वो पोल तो कितनी दूर आ, द डिस्टेंस बिटवीन पोल एंड फोकस इज कॉल्ड इट्स फोकल लेंथ। एंड फोकल लेंथ नूं आपां स्मॉल एफ नाल डिनोट करांगे, याद रखियो। एंड प्रिंसीपल फोकस नूं आपां कैपीटल एफ नाल डिनोट करना गा, तो स्मॉल एफ।
ਤਾਂ ਇੱਥੇ ਵੀ ਕੀ ਆ ਇਹਦਾ ਫੋਕਸ ਬਣ ਗਿਆ ਐਂਡ ਫੋਕਸ ਤੋਂ ਪੋਲ ਦੇ ਵਿਚਕਾਰਲਾ ਕਿੰਨਾ ਡਿਸਟੈਂਸ ਆ ਦੈਟ ਇਜ਼ ਐਫ ਸਮਾਲ ਐਫ ਇਹ ਕੀ ਹੁੰਦੀ ਇਸ ਦੀ ਫੋਕਲ ਲੈਂਥ ਹੁੰਦੀ ਆ। ਲੈਂਥ ਤੋਂ ਸਮਝ ਜਾਣਾ ਚਾਹੀਦਾ ਵੀ ਇੱਕ ਡਿਸਟੈਂਸ ਦੀ ਮੈਂ ਗੱਲ ਕਰ ਰਿਹਾ ਗਾ। ਤਾਂ ਅੱਜ ਦੀ ਲੈਕਚਰ ਦੇ ਵਿੱਚ ਸਿਰਫ ਇੰਨਾ ਸੀਗਾ, ਇਹ ਫਸਟ ਲੈਕਚਰ ਸੀ ਆਪਣਾ ਐਂਡ ਕੱਲ੍ਹ ਆਪਾਂ ਸੈਕੰਡ ਲੈਕਚਰ ਪਾਉਣਾ ਗਾ ਜਿਸ ਦੇ ਵਿੱਚ ਸਾਈਨ ਕਨਵੈਂਸ਼ਨਸ, ਮਿਰਰ ਫਾਰਮੂਲਾ ਅਤੇ ਇਮੇਜ ਫਾਰਮੇਸ਼ਨ ਵਾਈ ਦੀਜ਼ ਸਫੈਰੀਕਲ ਮਿਰਰਸ ਨੂੰ ਆਪਾਂ ਡਿਸਕਸ ਕਰਨਾ ਗਾ ਅਤੇ ਆਪਣੀ ਜਿਹੜੀ ਰਿਫਲੈਕਸ਼ਨ ਦਾ ਜਿਹੜਾ ਟੋਪਿਕ ਆ ਓਵਰ ਹੋ ਜਾਣਾ ਗਾ। ਧੰਨਵਾਦ।